जस टीवी देख रहे तुसी, मैं केपी सिंह तुहाड़ा स्वागत करता। देश दे विच हिंदू सिखां दा जिक्र हो रहा वार वार, सियासत इसे ते हो रही है, मुसलमानां दा जिक्र हो रहा कि सारी सियासत इसे टिकी हुई है कि मिशन 2019 ते सारे नजरां है कि इस सारे सवाल दे आले दुआले टीवी डिबेट्स हो रही है। पर इस सब दे विचाले यूपी दे मुख्यमंत्री योगी आदित्यनाथ कुछ बयान दिंदे आ। उन्हां बयानां ते अज बहस करनी लाजमी है कि क्योंकि उन्हां बयानां दा जिहड़ा सियासी मतलब हैगा वह बहुत वड्डा हैगा। उन्होंने काबुल का जिक्र किया, कश्मीर का जिक्र किया, कानपुर का जिक्र किया, काबुल का जिक्र किया कि सिखां दी स्थिति उत्थे ठीक नहीं है, कि कश्मीर का जिक्र किया कि जो उत्थे हिंदू राजा हुंदा तो सिखां दी हालत ठीक रहनी सीखी, कानपुर का जिक्र किया कि 84 दे विच जिहड़ा गुनाह होया उसका इंसाफ दवा के रवा के बहुत सारे उन्होंने जिक्र किए। तो इस विचाले उन्होंने कहा कि सिखां ते संकट हैगा। असीं कुछ साल पुछांगे सिखां ते संकट कित्थे आ, और पूरे देश के अंदर हर सिख अपने आप को सुरक्षित महसूस कर सकता है। योगी ते सिख आज बहस जिन्हें बिंदुओं से कर रहे तुम दस दिए। लखनऊ में भाजपा के सिख समागम में योगी आदित्यनाथ की तकरीर हुई है। 550वें प्रकाश पुरब मौके एक समागम रखा गया भारतीय जनता पार्टी वालों। इस समागम में बोले उत्तर प्रदेश के मुख्यमंत्री, कश्मीर में जो तक हिंदू राजा से उद तक सिख सुरक्षित रहे, योगी आदित्यनाथ ने कहा। सिखों का केसरी झंडा या पग बाकी सियासी धिर नहीं लगा सकते, जहां तक कोई मेरे वर्गा या पक्का बीजेपी वाला झंडा लहराएगा तो पग बनेगा, भी योगी आदित्यनाथ ने कहा। 84 नसलकुशी के कानपुर में जुड़े मामले में दोषियों को सजा दवावे, उन्होंने कहा कि SIT मैं ही बनाई। आके काबुल में सिखा ते संकट है, ते हिंदू सिखा की कुल गिनती इतने 100 रह गई है। योगी आदित्यनाथ कहते की है, पहले सुन लिए इस बयान को, ध्यान नाल सुनियो। मैं तकीद करदा जिहड़े साडे इत्थे मेहमान बैठे वो भी ध्यान नाल सुन, क्योंकि इन्हां बयानां दे विच बहुत वड्डी तकरीर छुपी हुई है। गुरुओं का इतिहास उस कालखंड में जब धर्म की बात करना एक चुनौती थी, एक चैलेंज था, उस कालखंड में सिख गुरुओं ने अपना बलिदान दिया था देश के लिए, धर्म के लिए, विधर्मियों से धर्म की रक्षा करने के लिए। एक एक जहां भी संकट के बादल गहराते थे, सिख गुरु वहां जाकर के उसे मुक्ति का अभय देकर के चले आते थे। एक हैं, और याद रखना, जब भी हमें भेद डालने वाले लोग सफल होंगे तो हम वैसे ही असुरक्षित होंगे जैसे अफगानिस्तान की स्थिति है आज। काबुल के अंदर पहले पूरा हिंदू सिख वहां पर प्रभावित था, आज मात्र काबुल के अंदर 100 के आसपास हिंदू बचे हैं, सिख बचे हैं, कुल 100 सिख बचे हैं, उनकी स्थिति भी कितनी दीनहीन है, उसके बारे में कोई नहीं वहां बोलता, उनके हितों के बारे में कोई नहीं बोलता। अफगानिस्तान के दूर दराज के गांव में कुछ सिख परिवार आज भी बचे हैं, कश्मीर के अंदर यही हुआ। जब तक कश्मीर में हिंदू राजा था, हिंदू भी सिख भी सुरक्षित था। जैसे ही हिंदू राजा का पतन हुआ, हिंदुओं का भी पतन होना शुरू हुआ। आज वहां की स्थिति क्या है, कोई सुरक्षित अपने को बोल सकता है? नहीं बोल सकता। सिख परंपरा का ये केसरिया ध्वज क्या कोई सपाई अपने घर में लगा सकता है, कोई बसपाई लगा सकता है, कोई कांग्रेसी लगा सकता है? कोई लगाएगा तो प्योर कोई भाजपाई लगा सकता है, या हम जैसे लोग ही लगा पाएंगे? केसरिया ध्वज लगाने की क्षमता भी रखता है, और इस केसरिया पगड़ी को बांधने की क्षमता भी रखता है। 1984 के दंगों में कानपुर से जुड़े हुए और प्रदेश के अन्य क्षेत्रों में जुड़े हुए जो मामले थे, मैंने SIT की जांच के आदेश उसमें पहले दे दिए हैं। कितना मामला हमने कहा है कि इसकी जांच होनी चाहिए, कार्रवाई होनी चाहिए दोषियों के खिलाफ, और उसके बाद भारत सरकार की कमेटी है वह जो भी रिकमेंडेशन करेगी उसमें उन पीड़ित परिवारों को मुआवजा भी मिलना चाहिए, किसी प्रकार की कोई संकोच नहीं है। बड़ा सवाल एक पुछा के असं, बड़ा सवाल असं यह पुछा के लखनऊ में सिख मसलियां ते योगी दे बयानां ते की ने सियासी मायने, इसे ते चर्चा करांगे। खास पहला साडा मौजूद हैगा, उन्हां तुहाडा तारफ करा रहा, डॉक्टर गुरदर्शन सिंह ढिल्लो, सिख बुद्धिजीवी ने। डॉक्टर ढिल्लो, तुहाडा बहुत स्वागत है। थैंक यू। हरजीत सिंह भुल्लर भारतीय जनता पार्टी के नुमाइंदे है, RSS तो सीधा इत तक पहुंचे ते हुण भी RSS दे इक विंग दे विच इन्हां दा वड्डा अहुदा हैगा। भुल्लर साहब, तुहाडा बहुत स्वागत है। डॉक्टर तारा सिंह संधू कांग्रेस दी नुमाइंदगी करदे, डॉक्टर तारा सिंह संधू नूं ओह सारे चीज़ां दा पता हैगा,
ਇਹਨਾਂ ਤੋਂ ਕੋਈ ਸਵਾਲ ਜਵਾਬ ਹੋਣਗੇ ਕਿਉਂਕਿ ਇਹਨਾਂ ਤੇ ਵੀ ਨਿਸ਼ਾਨਾ ਸਾਧਿਆ ਯੋਗੀ ਨੇ। ਡਾਕਟਰ ਤਾਰਾ ਸੰਧੂ, ਤੁਹਾਡਾ ਬਹੁਤ ਸਵਾਗਤ ਹੈ। ਚੰਚਲ ਰੋਹਨ ਸਿੰਘ ਸੀਨੀਅਰ ਪੱਤਰਕਾਰ ਨੇ, ਇਹਨਾਂ ਨੂੰ ਕਾਬਲ ਬਾਰੇ ਵੀ ਪਤਾ, ਪਾਕਿਸਤਾਨ ਬਾਰੇ ਵੀ ਪਤਾ, ਕਿਉਂਕਿ ਬਹੁਤ ਵੱਡਾ ਡੈਲੀਗੇਸ਼ਨ ਉੱਥੇ ਲੈ ਕੇ ਗਏ ਆ ਪਾਕਿਸਤਾਨ ਵਾਲੇ ਪਾਸੇ। ਚੰਚਲ ਮਨੋਹਰ ਸਿੰਘ ਜੀ, ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਯੋਗੀ ਦਿੱਤਿਆ ਨਾਥ ਦੇ ਬਿਆਨ ਦੇ ਪਾਏ ਲੈ ਕੇ ਆ ਕੇ। ਸਭ ਤੋਂ ਪਹਿਲਾਂ ਸਵਾਲ ਹਰਜੀਤ ਸਿੰਘ ਭੁੱਲਰ ਤੁਹਾਨੂੰ ਕਰਨਾ ਚਾਹੁੰਗਾ। ਭੁੱਲਰ ਸਾਹਿਬ, ਯੋਗੀ ਦਿੱਤਿਆ ਨਾਥ ਸਿੱਖਾਂ ਦੇ ਮਰੀਜ਼ ਨਜ਼ਰ ਆ ਰਿਹਾ ਤੁਹਾਨੂੰ, ਜਾਂ ਇੱਕ ਉਹ ਲਕੀਰ ਖਿੱਚ ਰਿਹਾ ਜਿਹੜੀ ਇਸ ਦੇਸ਼ ਦੇ ਵਿੱਚ ਲਕੀਰ ਚੱਲਦੀ ਪਈ ਹੈ ਹਿੰਦੂ ਸਿੱਖ ਮੁਸਲਮਾਨ ਵੰਡ ਦੋ ਸਾਰਿਆਂ ਨੂੰ? ਨਾ ਤਾਂ ਕੋਈ ਉਹਦੇ 'ਚ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਨਾ ਹੀ ਉਹਦੇ ਵਿੱਚ ਕੋਈ ਲਕੀਰ ਖਿੱਚੀ ਜਾ ਰਹੀ ਹੈ। ਯੋਗੀ ਆਦਿੱਤਿਆਨਾਥ ਇੱਕ ਸੀਐਮ ਹੋਣ ਦੇ ਨਾਤੇ ਇੱਕ ਫੰਕਸ਼ਨ 'ਚ ਗਏ ਨੇ ਜੋ 550 ਸਾਲਾਂ, ਇਹਦਾ ਮਤਲਬ ਕੀ ਹੈ? ਕਸ਼ਮੀਰ 'ਚ ਕਸ਼ਮੀਰ ਜਦੋਂ ਤੱਕ ਹਿੰਦੂ ਰਾਜਾ ਸੀ, ਸਿੱਖ ਸਰਕਾਰ, ਇਸ ਗੱਲ ਦਾ ਜਵਾਬ ਤੁਸੀਂ ਕਹਿ ਰਹੇ ਹੋ ਨਾ ਕੋਈ ਲਕੀਰ ਨਹੀਂ ਖਿੱਚੀ। ਮੈਂ ਉਹੀ ਗੱਲ ਆ ਰਿਹਾ, ਇਹ ਲਕੀਰਾਂ ਨਾ ਤੇ ਆਦਿੱਤਿਆਨਾਥ ਖਿੱਚ ਰਹੇ ਨੇ, ਨਾ ਕਿਸੇ ਹਿੰਦੂ ਨੇ ਖਿੱਚੀਆਂ ਨੇ, ਨਾ ਕਿਸੇ ਸਿੱਖ ਨੇ ਖਿੱਚੀਆਂ ਨੇ। ਜਿਹੜੀਆਂ ਲਕੀਰਾਂ ਖਿੱਚੀਆਂ ਗਈਆਂ ਇਹ ਮੁਹੰਮਦਨਸ ਵੱਲੋਂ ਖਿੱਚੀਆਂ ਗਈਆਂ ਨੇ, ਇਹਦੀ ਕੋਈ ਇੱਕ ਐਗਜ਼ਾਮਪਲ ਨਹੀਂ ਹੈਗੀ। ਜੇ ਆਪਾਂ ਕਾਬੁਲ ਤੋਂ ਲੈ ਲਈਏ, ਪਾਕਿਸਤਾਨ ਤੋਂ ਲੈ ਲਈਏ, ਔਰ ਅੱਜ ਯੂਪੀ ਦੇ ਵਿੱਚ ਨਾ, ਮੈਂ ਪਹਿਲਾਂ ਸਵਾਲ ਇਹ ਕੀਤਾ ਕਿ ਲਕੀਰ ਖਿੱਚ ਰਹੇ ਹੋ ਨਾ ਫਿਰ? ਅਸੀਂ ਨਹੀਂ ਖਿੱਚ ਰਹੇ, ਕਾਬੁਲ ਕਾਨਪੁਰ ਕਸ਼ਮੀਰ ਤੇ ਬਿਲਕੁਲ ਖਿੱਚ ਰਹੇ ਹੋ ਨਾ ਫਿਰ? ਬਿਲਕੁਲ ਨਹੀਂ, ਅਸੀਂ ਨਹੀਂ ਖਿੱਚ ਰਹੇ। ਇਹ ਮੁਸਲਿਮਸ ਨੇ ਲਕੀਰਾਂ ਖਿੱਚੀਆਂ ਨੇ, ਚਾਹੇ ਉਹ ਕਸ਼ਮੀਰ ਦੇ ਵਿੱਚ ਖਿੱਚੀ ਗਈ ਹੈ, ਉੱਥੋਂ ਸਾਰੇ ਹਿੰਦੂ ਕੱਢੇ ਗਏ। ਅੱਜ ਪਾਕਿਸਤਾਨ ਦੇ ਵਿੱਚ ਦੇਖ ਲਓ ਤੁਸੀਂ, ਕਾਬੁਲ 'ਚ ਦੇਖ ਲਓ ਤੁਸੀਂ, ਕਿੱਥੇ ਗਿਣਤੀ ਹੈ ਸਿੱਖਾਂ ਦੀ ਜਾਂ ਹਿੰਦੂਆਂ ਦੀ ਜਾਂ ਕ੍ਰਿਸਚਨਸ ਦੀ, ਇਵਨ ਯੂਪੀ ਦੇ ਵਿੱਚ ਮੁਸਲਮਾਨ ਦੇ ਖਿਲਾਫ ਇਹਨੇ ਸਵਾਲ ਦਾ ਜਵਾਬ ਚਾਹੀਦਾ ਜਿਹੜੇ ਬਹੁਤ ਤਾਦਾਦ ਸਾਡੇ ਮੁਸਲਮਾਨ ਸਾਡੇ ਮੁਲਕ ਦੇ ਵਿੱਚ ਰਹਿੰਦੇ ਆ। ਮੈਂ ਉਹੀ ਗੱਲ ਤੇ ਆ ਰਿਹਾ, ਜਿਹੜੀ ਬਹੁਤ ਤਾਦਾਦ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਕਦੀ ਹਿੰਦੂ ਸੀਗੇ, ਅੱਜ ਉੱਥੇ 10% ਵੀ ਹਿੰਦੂ ਨਹੀਂ ਰਹੇ, ਮੁਸਲਿਮ ਦੀ ਬਹੁਤ ਤਾਦਾਦ ਹੋ ਗਈ, ਕਿਉਂ ਉੱਥੇ ਖਤਮ ਹੋ ਗਏ? ਜਿਹੜੀਆਂ ਲਕੀਰਾਂ ਖਿੱਚੀਆਂ ਜਾ ਰਹੀਆਂ ਨੇ, ਇੱਕ ਜਿਹੜਾ ਤਬਕਾ ਹੈ ਉਹਨੂੰ ਖਿੱਚੀਆਂ ਜਾ ਰਹੀਆਂ, ਔਰ ਉਹਦੀ ਸਪੋਰਟ ਦੇ ਵਿੱਚ ਚਾਹੇ ਉਹ ਕਾਂਗਰਸ ਹੈ ਚਾਹੇ ਦੂਸਰੀਆਂ ਪਾਰਟੀਆਂ ਨੇ, ਵੋਟਾਂ ਲੈਣ ਦੇ ਚੱਕਰ 'ਚ ਉਹਨੂੰ ਸਪੋਰਟ ਕਰਦੀਆਂ ਨੇ। ਅੱਜ ਵੀ ਯੋਗੀ ਉੱਠਦੀ ਹੈ, ਯੋਗੀ ਅੱਜ ਅਸੀਂ ਕੋਈ ਗੱਲ ਕਰਦੇ ਹਾਂ, ਜਿੱਥੋਂ ਜਿੱਤਦੇ ਰਹੇ ਉੱਥੇ ਕੌਣ ਰਹਿੰਦਾ? ਮੈਂ ਕਹਿੰਦਾ ਜਿੱਥੋਂ ਜਿੱਤਦੇ ਰਹੇ ਉੱਥੇ ਕੌਣ ਰਹਿੰਦਾ? ਹਾਂ, ਉੱਥੇ ਕੌਣ ਰਹਿੰਦਾ? ਐਸਾ ਨਹੀਂ ਕਿ ਮੁਹੰਮਦ ਨਹੀਂ ਰਹਿੰਦੇ ਉੱਥੇ, ਲੇਕਿਨ ਹਿੰਦੂ ਵੀ ਬਰਾਬਰ ਨੇ ਉੱਥੇ। ਉੱਥੇ ਉੱਥੇ ਸਾਨੂੰ ਮੁਸਲਮਾਨ ਹੀ ਗੱਲੇ ਖਰਾਬ ਕਿਉਂ ਲੱਗਦੇ ਆ? ਮੈਂ ਤਾਂ ਨਹੀਂ ਕਹਿੰਦਾ ਸਾਨੂੰ ਖਰਾਬ ਲੱਗਦੇ ਆ, ਤੁਸੀਂ ਹਿਸਟਰੀ ਫੋਲ ਲਓ ਸਾਰੀ ਸਾਰੀ, ਜੇ ਸ਼੍ਰੀਨਗਰ ਦੇ ਵਿੱਚੋਂ ਦੀ 89 ਦੇ ਵਿੱਚ ਇੱਕ ਰਾਤ ਦੇ ਵਿੱਚ 1,00,000 ਹਿੰਦੂ ਜਿਹੜਾ ਸੀ ਉਹਨੂੰ ਕੱਢ ਦਿੱਤਾ ਗਿਆ, ਦੁਬਾਰਾ ਵਸ ਗਿਆ ਉੱਥੇ। ਅੱਜ ਯੂਪੀ ਦੇ ਵਿੱਚ ਪਿੰਡਾਂ, ਮੈਂ ਇਹ ਪਿੰਡ ਤੁਹਾਨੂੰ ਦੱਸ ਦਿੰਦਾ, ਜਿਹਨਾਂ ਪਿੰਡਾਂ ਦੇ ਵਿੱਚੋਂ ਦੀ ਜਿਹੜੇ ਬਹੁਤ ਜ਼ਿਆਦਾ ਹਿੰਦੂ ਸੀਗੇ, 2 ਘਰ ਮੁਸਲਮਾਨਾਂ ਦੇ ਸੀਗੇ, ਅੱਜ ਬਹੁਤ ਜ਼ਿਆਦਾ ਮੁਸਲਮਾਨ ਨੇ, ਹਿੰਦੂ ਸਾਰੇ ਉੱਥੇ ਬਾਹਰ ਹੋ ਗਏ। ਤਾਰਾ ਸੰਧੂ, ਕਿਉਂ? ਤਾਰਾ ਸੰਧੂ ਜੀ, ਜਿਵੇਂ ਜਿਹੋ ਜੀ ਪੋਲਿਟਿਕਸ ਤੁਸੀਂ ਕੀਤੀ ਆ, ਇਹਨਾਂ ਨੇ ਲਕੀਰ ਲੰਬੀ ਖਿੱਚਦੀ ਆ। ਦੇਖੋ ਜੀ KP ਜੀ, ਮੈਂ ਪਹਿਲੀ ਗੱਲ ਤਾਂ ਇਹ ਕਹਾਂ ਕਿ ਜਿਹੜਾ ਜੰਮੂ ਕਸ਼ਮੀਰ ਹੈ ਉਹਦਾ ਰਾਜਾ ਹਿੰਦੂ ਕਦੋਂ ਬਣਿਆ? 70 ਲੱਖ ਰੁਪਈਆ ਅੰਗਰੇਜ਼ਾਂ ਨੂੰ ਦੇ ਕੇ, ਅਤੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਬੜੀਆਂ ਕੁਰਬਾਨੀਆਂ ਨਾਲ ਪੰਜਾਬ ਦਾ ਰਾਜ ਭਾਗ ਬਣਾਇਆ ਅਤੇ ਚਲਾਇਆ ਸੀਗਾ, ਉਹਦੇ ਨਾਲ ਐਂਗਲੋ ਸਿੱਖ ਵਾਰ 'ਚ ਗਦਾਰੀ ਕਰਕੇ ਇਹ ਜਿਹੜਾ ਹੋਂਦ 'ਚ ਆਇਆ। ਜਦੋਂ ਪਾਕਿਸਤਾਨ ਦੇ 47 ਤੋਂ ਘੁਸਪੈਠ ਕੇ ਬਾਅਦ 'ਚ ਕਸ਼ਮੀਰ 'ਚ ਆਏ, ਫਿਰ ਉਹ ਭੱਜ ਕੇ ਹਿੰਦੁਸਤਾਨ ਕੋਲ ਆਇਆ ਵੀ ਮੈਨੂੰ ਬਚਾਓ। ਇੱਕ ਤਾਂ ਇਹ ਗੱਲ, ਦੂਜੀ ਕਸ਼ਮੀਰ 'ਚੋਂ ਕਸ਼ਮੀਰੀ ਪੰਡਤਾਂ ਦੀ ਮਾਈਗ੍ਰੇਸ਼ਨ ਜਿਹੜੀ ਆ ਸਭ ਤੋਂ ਵੱਧ ਜਿਹੜੀ ਹੈ ਜਦੋਂ ਜਗਮੋਹਨ ਉੱਥੇ ਗਵਰਨਰ ਸੀ ਜਿਹੜਾ ਹਿੰਦੂ ਸੀ ਉਦੋਂ ਹੋਈ ਹੈ। ਜਿੱਥੋਂ ਤੱਕ ਹੈਗਾ ਅਫਗਾਨਿਸਤਾਨ ਦਾ ਸਵਾਲ, ਮੈਂ ਯੋਗੀ ਜੀ ਨਾਲ ਸਹਿਮਤ ਹੈ ਕਿ ਉੱਥੇ 100 ਸਿੱਖ ਰਹੇਗੇ, ਉੱਥੇ ਹਾਲਤ ਵੀ ਮਾੜੀ ਹੈ, ਪਰ ਉਹ ਇਸ ਕਰਕੇ ਨਹੀਂ ਕਿ ਉੱਥੇ ਮੁਸਲਮਾਨਾਂ ਕਰਕੇ ਹੈ, ਇਸ ਕਰਕੇ ਕਿ ਟੈਰਰਿਜ਼ਮ ਜਿਹੜਾ ਹੈ ਉਹ ਕਿਸੇ ਨੂੰ ਨਹੀਂ ਬਖਸ਼ਦਾ। ਮਿਨੋਰਿਟੀ 'ਤੇ ਉਹ ਹਮਲਾ ਕੀਤਾ, ਉਹਦੇ ਉਹਨਾਂ ਨੇ ਤਾਂ ਮਹਾਤਮਾ ਇਹਦੇ ਗੌਤਮ ਬੁੱਧ ਦੇ ਜਿਹੜੇ ਹੈ ਐਡੀ ਸਿਵਲਾਈਜੇਸ਼ਨ 'ਚ ਬਣੇ ਹੋਏ ਉਹ ਬੰਬਾਂ ਨਾਲ ਉਡਾ ਦਿੱਤੇ। ਇਹੀ ਹਾਲ ਪਾਕਿਸਤਾਨ 'ਚ, ਪਰ ਇਹਨਾਂ ਦੀ ਆਪਦੀ ਪਬਲਿਕ ਦਾ ਤਾਲਿਬਾਨ ਨੇ ਕੀ ਅਸਰ ਕੀਤਾ, ਕੀ ਔਰਤਾਂ ਨਾਲ ਅਸਰ ਕੀਤਾ? ਕੋਈ ਔਰਤ ਘਰੋਂ ਬੰਦੇ ਨੂੰ ਲੈ ਕੇ ਬਾਹਰ ਨਹੀਂ ਸੀ ਇਕੱਲੀ ਜਾ ਸਕਦੀ, ਕੋਈ ਮਰਦ ਨਾਲ ਜਾਣਾ ਚਾਹੀਦਾ ਸੀ? ਇੱਥੋਂ ਤੱਕ ਹਾਲਤ ਬਣੀ ਪਈ ਹੈ। ਉਹ ਹਕੂਮਤ ਦਾ ਇੱਕ ਵਿਚਾਰਧਾਰਾ ਹੈ, ਪਰ ਇਹਨੂੰ ਹਿੰਦੂ ਸਿੱਖ ਜਾਂ ਮੁਸਲਮਾਨ ਨਾਲ ਜੋੜਨਾ ਇਹ ਬਿਲਕੁਲ ਗਲਤ ਹੈ। ਕੌਣ ਜੋੜ ਰਿਹਾ? ਦਿੱਤਿਆ ਜੋਗੀ ਜੋੜ ਰਿਹਾ। ਪਹਿਲਾਂ ਜਿਹੜੀ ਸਿਆਸਤ ਤੁਸੀਂ ਕੀਤੀ ਹੈ ਲਕੀਰ ਲੰਬੀ ਖਿੱਚੀ ਹੈ? ਨਹੀਂ, ਅਸੀਂ ਇਹੋ ਜਿਹੀ ਨਹੀਂ, ਸਾਡੀ ਸੈਕੂਲਰ ਪਾਰਟੀ ਹੈ, ਅਸੀਂ ਇਸ ਮੰਡੇ ਦਾ ਤੁਸੀਂ ਬਹੁਤ ਵਿਸ਼ਵਾਸ ਹੀ ਨਹੀਂ। ਸਿੱਖਾਂ ਨੂੰ ਮਾਰਿਆ ਤੁਸੀਂ ਬਹੁਤ? ਕਿਵੇਂ ਸਿੱਖਾਂ ਨੂੰ ਬਹੁਤ ਮਾਰਿਆ ਤੁਸੀਂ? ਕੋਈ
ਜਿੱਥੇ ਮਰਜ਼ੀ ਸਿੱਖ ਤੁਰਿਆ ਫਿਰਦਾ ਹੈ ਕਿ ਇੱਥੇ ਜਿਹੜੀਆਂ ਵਾਪਰੀਆਂ ਪੰਜਾਬ 'ਚ ਘਟਨਾਵਾਂ ਉਹ ਵੀ ਕਿਤੇ ਨਾ ਕਿਤੇ ਤੁਸੀਂ ਮੌਕਾ ਦਿੱਤਾ ਨਾ ਸਾਰੇ ਕਿਸੇ ਨੂੰ ਮੌਕਾ ਦਿੱਤਾ ਕਿ ਪਾੜੋ ਦੇਸ਼ ਨੂੰ ਪਾੜੋ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂ ਕਿ ਕੀ ਇਹ ਭਾਜਪਾ ਦੇ ਅੰਦਰ 2019 ਦੀ ਜੰਗ ਤਾਂ ਨਹੀਂ ਹੈਗੀ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਕਿਉਂਕਿ ਜਦੋਂ ਧਰਮ ਦੀਆਂ ਗੱਲਾਂ ਹੁੰਦੀਆਂ ਧਰਮ ਦੇ ਨਾਂ ਤੇ ਦੇਸ਼ ਨੂੰ ਵੰਡਿਆ ਜਾ ਰਿਹਾ ਤੇ ਉਸ ਵੰਡ ਦੇ ਖਿਲਾਫ ਆਵਾਜ਼ ਚੁੱਕਣੀ ਪਵੇਗੀ ਸੋਚਣਾ ਪਵੇਗਾ ਇਸ ਸਿਆਸਤ ਦੇ ਵਿੱਚੋਂ ਨਿਕਲਦਾ ਕੀ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਲਖਨਊ ਵਿੱਚ ਸਿੱਖ ਮਸਲਿਆਂ ਤੇ ਯੋਗੀ ਦੇ ਬਿਆਨਾਂ ਦੇ ਕੀ ਨੇ ਸਿਆਸੀ ਮਾਇਨੇ ਡਾਕਟਰ ਲੋਕ ਇਹਨਾਂ ਬਿਆਨਾਂ ਦੇ ਵਿੱਚੋਂ ਕਿਤੇ ਇਹ ਚੀਜ਼ ਤਾਂ ਨਹੀਂ ਸਮਝ ਆ ਰਹੀ ਕਿ ਇਹ ਭਾਜਪਾ ਦੀ ਅੰਦਰੂਨੀ ਜੰਗ ਹੈ ਕੋਈ ਦਿਖਾਉਣਾ ਚਾਹੁੰਦਾ ਅਸੀਂ ਸਿੱਖਾਂ ਦੇ ਕਿੰਨਾ ਨੇੜੇ ਹੈ ਕੋਈ ਕਹਿੰਦਾ ਤੁਸੀਂ ਸਿੱਖਾਂ ਦੇ ਕਿੰਨੇ ਦੂਰ ਹੋ ਕੋਈ ਇਹੋ ਜਿਹੀ ਜੰਗ ਤਾਂ ਨਹੀਂ ਚੱਲ ਰਹੀ ਕੀ ਸਮਝ ਆ ਰਿਹਾ ਤੁਹਾਨੂੰ ਭਾਜਪਾ ਜਾਂ ਕਾਂਗਰਸ ਜਿੱਥੋਂ ਤੱਕ ਸਿੱਖਾਂ ਦਾ ਜਾਂ ਘੱਟ ਗਿਣਤੀਆਂ ਦਾ ਸਵਾਲ ਆ ਉਹ ਹਮਾਮ 'ਚ ਸਾਰੇ ਨੰਗੇ ਆ 48 ਕੇਸਿਸ ਆ ਬੀਜੇਪੀ ਵਾਲਿਆਂ ਤੇ ਆਰਐਸਐਸ ਵਾਲਿਆਂ ਤੇ ਨਵੰਬਰ 84 ਦੇ ਮੈਸੇਕਰਸ ਦੇ ਉੱਤੇ ਦਿੱਲੀ ਸ਼ਹਿਰ ਦੇ ਵਿੱਚ 36 ਸਿੰਘਪੁਰਾ ਦੇ ਵਿੱਚ ਜਦੋਂ ਬਿਲ ਕਲਿੰਟਨ ਹਿੰਦੁਸਤਾਨ ਦੇ ਵਿੱਚ ਆਇਆ ਉਦੋਂ ਵਾਜਪਾਈ ਪ੍ਰਾਈਮ ਮਿਨਿਸਟਰ ਸੀ ਹਿੰਦੁਸਤਾਨ ਦਾ ਉਸ ਦੀ ਸੈਕਰਟਰੀ ਆਫ ਸਟੇਟ ਮੈਡਲਿਨ ਐਲਬ੍ਰਾਈਟ ਦੀ ਕਿਤਾਬ ਆ ਮਾਈਟੀ ਐਂਡ ਦਾ ਆਲਮਾਈਟੀ ਉਸ ਦੇ ਫੋਰਵਰਡ 'ਚ ਬਿਲ ਕਲਿੰਟਨ ਨੇ ਸਾਫ਼ ਸੁਥਰੇ ਢੰਗ ਨਾਲ ਲਿਖਿਆ ਵੀ ਹਿੰਦੂ ਮਿਲੀਟੈਂਟਾਂ ਨੇ 39 ਨਿਰਦੋਸ਼ ਸਿੱਖਾਂ ਨੂੰ ਜਿਨ੍ਹਾਂ ਦੇ ਵਿੱਚ ਬੱਚੇ ਬੁੱਢੇ ਜਵਾਨ ਔਰਤਾਂ ਸੀ 36 ਸਿੰਘਪੁਰਾ ਦੇ ਵਿੱਚ ਭੁੰਨ ਕੇ ਸਿੱਟ ਦਿੱਤੇ ਇਸ ਕਰਕੇ ਭੁੰਨ ਸੁੱਕ ਕੇ ਸਿੱਟ ਦਿੱਤੇ ਕਿ ਬਿਲ ਕਲਿੰਟਨ 'ਤੇ ਪ੍ਰਭਾਵ ਪਾਇਆ ਜਾਵੇ ਵੀ ਇਹ ਮੁਸਲਮਾਨਾਂ ਨੇ ਮਾਰੇ ਉਸ ਤੋਂ ਬਾਅਦ 3-4 ਮੁਸਲਮਾਨ ਮਾਰਤੇ ਬਾਅਦ ਦੇ ਵਿੱਚ ਇਨਕੁਆਇਰੀ ਹੋਈ ਤਾਂ ਉਹ ਨਿਰਦੋਸ਼ ਮੁਸਲਮਾਨ ਸੀ ਜਿਨ੍ਹਾਂ ਨੇ ਕਦੇ ਪਿਸਤੌਲ ਨੂੰ ਹੱਥ ਵੀ ਨਹੀਂ ਸੀ ਲਾਇਆ ਇਹ ਜਿਹੜੀ ਹਿੰਦੂ ਮਾਨਸਿਕਤਾ ਮੈਂ ਇੱਕ ਗੱਲ ਬੜੀ ਇੰਪੋਰਟੈਂਟ ਕਰਨ ਲੱਗੇ ਇਹਦੇ ਵਿੱਚ ਫੀਅਰ ਸਿਕੋਸਿਸ ਬਹੁਤ ਜ਼ਿਆਦਾ ਡਰਪੋਕ ਕੌਮ ਆ ਇਹ ਔਰ ਇਹ ਹਿੰਦੁਸਤਾਨ 'ਚ 82% ਜਾਂ 84% ਆ ਔਰ ਉਹ ਸਿੱਖ ਤੋਂ ਵੀ ਡਰਦੇ ਆ ਮੁਸਲਮਾਨ ਤੋਂ ਵੀ ਡਰਦੇ ਆ ਈਸਾਈ ਤੋਂ ਵੀ ਡਰਦੇ ਆ ਹੋਰ ਵੀ ਘੱਟ ਗਿਣਤੀਆਂ ਤੋਂ ਡਰਦਾ ਇਸ ਕਿਸਮ ਦੀ ਮਾਨਸਿਕਤਾ ਸੱਪ ਨੂੰ ਰੋਜ਼ ਮਾਰਦੇ ਆ ਲੇਕਿਨ ਸ਼ਿਵਜੀ ਦੀ ਪੂਜਾ ਸਭ ਤੋਂ ਜ਼ਿਆਦਾ ਹਿੰਦੂ ਸੁਬਾਹ ਤੋਂ ਲੈ ਕੇ ਰਾਤ ਤੱਕ ਕਰਦਾ ਔਰਤ ਨੂੰ ਨਫ਼ਰਤ ਕਰਦੇ ਆ ਔਰ ਆਪਣੇ ਆਪ ਨੂੰ ਕਹਿੰਦੇ ਮਦਰ ਇੰਡੀਆ ਜੰਮਣ ਤੋਂ ਮਰਨ ਤੱਕ ਸਤੀ ਹੋਣ ਤੱਕ ਔਰਤ ਨੂੰ ਐਸੀ ਘਲਾਉਣੀ ਜ਼ਿੰਦਗੀ ਦੁਨੀਆ ਦੇ ਜੇ ਕਿਸੇ ਖਿੱਤੇ ਦੇ ਵਿੱਚ ਜੇ ਕਿਸੇ ਕਮਿਊਨਿਟੀ ਦੇ ਵਿੱਚ ਬਤੀਤ ਕਰਨੀ ਪੈਂਦੀ ਹੈ ਤਾਂ ਹਿੰਦੂ ਸਮਾਜ ਦੇ ਵਿੱਚ ਕਰਨੀ ਪੈਂਦੀ ਹੈ ਲੇਕਿਨ ਆਪਣੇ ਆਪ ਨੂੰ ਕਹਿਣਾ ਮਦਰ ਇੰਡੀਆ ਇਹ ਡਿਬੇਟ ਦਾ ਬਹੁਤ ਇੰਪੋਰਟੈਂਟ ਪਾਰਟ ਹੈ ਸਿਗਨੀਫੀਕੈਂਟ ਪਾਰਟ ਹੈ ਇਹਨਾਂ ਤੋਂ ਗ੍ਰੇਡ ਕਰਨਾ ਚਾਹੀਦਾ ਨਹੀਂ ਨੋ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ ਸਿਆਸਤ ਵੰਡ ਰਹੀ ਹੈ ਇੱਥੇ ਤਾਂ ਅਸੀਂ ਵੰਡੀ ਜਾ ਰਹੇ ਹਾਂ ਟਰੂਥ ਦੇਖੋ ਜਿਹੜੀ ਮਦਰ ਇੰਡੀਆ ਇੱਕ ਕਿਤਾਬ ਆ ਕੈਥਰੀਨ ਮਯੋ ਦੀ ਬੜੀ ਫੇਮਸ ਨੋਵਲ ਆ ਪ੍ਰੀ ਪਾਰਟੀਸ਼ਨ ਡੇਜ਼ ਦੇ ਵਿੱਚ ਲਿਖਿਆ ਉਸ ਨੇ ਇਹ ਸਾਰੀ ਜਿਹੜੀ ਮਦਰ ਇੰਡੀਆ ਪਿਕਚਰ ਆ ਉਸੇ ਉੱਤੇ ਆਧਾਰਿਤ ਹੈਗੀ ਇਹ ਚੀਜ਼ਾਂ ਸਾਰੀਆਂ ਬੜੀਆਂ ਇੰਪੋਰਟੈਂਟ ਆ ਸਿਗਨੀਫੀਕੈਂਟ ਯੋਗੀ ਆਦਿੱਤਿਆਨਾਥ ਹਿੰਦੂ ਮਾਨਸਿਕਤਾ ਦਾ ਰਿਪ੍ਰੈਜ਼ੈਂਟੇਟਿਵ ਹੈ ਉਹ ਹਿੰਦੂ ਮਾਨਸਿਕਤਾ ਦੇ ਕੰਟੈਕਸਟ ਦੇ ਵਿੱਚ ਤਾਰੀਫ ਕੀਤੀ ਹੈ ਉਹ ਗਲਤ ਕਰਤਾ ਉਹਨਾਂ ਨੇ ਸਿੱਖਾਂ ਦੀ ਤਾਰੀਫ ਇਸ ਕਰਕੇ ਕਰ ਰਿਹਾ ਵੀ ਉਹ ਮੁਸਲਮਾਨਾਂ ਦੇ ਖਿਲਾਫ ਖੜੇ ਹੋ ਜਾਣ ਮੈਂ ਆ ਰਿਹਾ ਚੰਚਮ ਨੋਟ ਦੈਟ ਇਜ਼ ਹਿਸ ਮੋਟਿਵ ਦੈਟ ਇਜ਼ ਹਿਸ ਪਰਪਸ ਚੰਚਮ ਨੋਟ ਸਿੰਘ ਮੈਂ ਤੁਹਾਡੇ ਕੋਲ ਆ ਰਿਹਾ ਕਿਉਂਕਿ ਤੁਸੀਂ ਤਾਂ ਇਸ ਖਿੱਤੇ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ ਤੇ ਉਸ ਖਿੱਤੇ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ ਚੰਚਮ ਨੋਟ ਸਿੰਘ ਕੀ ਭਾਰਤੀ ਜਨਤਾ ਪਾਰਟੀ ਨੂੰ ਇਹ ਡਰ ਪੈ ਗਿਆ ਕਿ ਸਿੱਖ ਤੇ ਮੁਸਲਮਾਨ ਦੀ ਏਕਤਾ ਗੂੜੀ ਆ ਤੇ ਇਹਨਾਂ ਨੂੰ ਵੰਡ ਦਿਓ ਨਹੀਂ ਦੇਖੋ ਤੁਸੀਂ ਅਸੀਂ ਗੱਲ ਕਰਦੇ ਹਾਂ ਅਫਗਾਨਿਸਤਾਨ ਦੀ ਅਫਗਾਨਿਸਤਾਨ ਵਿੱਚ ਤੇ ਥੀਓਕ੍ਰੈਟਿਕ ਸਟੇਟ ਹੈ ਧਾਰਮਿਕ ਰਾਜ ਸੱਤਾ ਉੱਥੇ ਇਸਲਾਮ ਦੀ ਉਹਦਾ ਡੈਮੋਕ੍ਰੈਟਿਕ ਸਿਸਟਮ ਹੈ ਸਾਡੇ ਸੋਸ਼ਲਿਸਟ ਸਿਸਟਮ ਹੈ ਸਾਡਾ ਕੰਸਟੀਟਿਊਸ਼ਨ ਉਹਨਾਂ ਦੋਨਾਂ ਦਾ ਕੰਪੈਰੀਜ਼ਨ ਹੀ ਨਹੀਂ ਹੋ ਸਕਦਾ ਉੱਥੇ ਸਿੱਖਾਂ ਨਾਲ ਕੀ ਹੁੰਦਾ ਉਹਦਾ ਬੈਨੀਫਿਟ ਬੀਜੇਪੀ ਜਿਹੜੀ ਹੈ ਇੱਥੇ ਨਹੀਂ ਡਰਾਈਵ ਕਰ ਸਕਦੀ ਸਿੱਖਾਂ ਨੂੰ ਹਊਆ ਦਿਖਾ ਕੇ ਡਰਾ ਕੇ ਵੀ ਉੱਥੇ ਦੇਖੋ ਉੱਥੇ ਦੇਖੋ ਬੀਜੇਪੀ ਨੇ ਸਿੱਖਾਂ ਨਾਲ ਜੋ ਕੀਤੀ 1984 ਦੇ ਦੰਗਿਆਂ 'ਚ ਕਾਂਗਰਸ ਨਾਲੋਂ ਆਰਐਸਐਸ 1984 ਜਿਹੜਾ ਸਿੱਖ ਮਸਕਰ ਹੋਇਆ ਕਤਲੇਆਮ ਉਹਦੇ ਵਿੱਚ ਬੀਜੇਪੀ ਕਾਂਗਰਸ ਅਤੇ ਆਰਐਸ ਤਿੰਨਾਂ ਨੇ ਰਲ ਕੇ ਵੋਟਰ ਲਿਸਟਾਂ ਲੈ ਕੇ ਘਰਾਂ 'ਚ ਜਾ ਕੇ ਸਿੱਖਾਂ ਨੂੰ ਮਾਰਿਆ ਕਤਲੇਆਮ ਕੀਤਾ ਜਿੰਨੀਆਂ ਜਨਾਨੀਆਂ ਚੱਕ ਸਕਦੇ ਸੀ ਉਹ ਵੀ ਚੱਕ ਕੇ ਲੈ ਗਏ 34 ਸਾਲ ਹੋ ਗਏ ਹੁਣ ਤੀਕਰ ਇਨਕੁਆਇਰੀ ਨਹੀਂ ਹੋਈ ਦਿੱਲੀ 'ਚ ਬੀਜੇਪੀ ਦਾ ਰਾਜ ਰਿਹਾ ਕਦੋਂ ਬੀਜੇਪੀ ਨੇ ਇਨਕੁਆਇਰੀ ਕੀਤੀ ਯੂਪੀ 'ਚ ਰਾਜਨਾਥ ਸਿੰਘ ਦਾ ਰਾਜ ਰਿਹਾ ਯੂਪੀ ਵਿੱਚ ਮਾਇਆਵਤੀ ਅਤੇ ਬੀਜੇਪੀ ਦਾ ਰਾਜ ਰਿਹਾ 10 ਸਾਲ ਕਦੋਂ ਉਹਨਾਂ ਨੇ ਇਨਕੁਆਇਰੀ ਕੀਤੀ ਕਦੋਂ ਉਹਨਾਂ ਨੇ ਕੰਪਨਸੈਂਸ ਹੁਣ ਦਿੱਤਿਆ ਜੋ ਕੀ ਕਰੇਗਾ 34 ਸਾਲ ਬਾਅਦ ਕਿੱਦੀ ਇਨਕੁਆਇਰੀ ਕਰਾ ਰਿਹਾ ਸਿੱਖਾਂ ਨੂੰ ਅਫਗਾਨਿਸਤਾਨ ਦਾ ਓਵਰ ਦਿਖਾ ਕੇ ਉਹਦਾ ਹੁਣ ਉਹ ਕਹਿੰਦਾ ਜੀ ਅੱਗੇ ਵੀ ਉੱਥੇ ਹਿੰਦੂਆਂ ਦਾ ਰਾਜ ਸੀ ਕਸ਼ਮੀਰ ਵਿੱਚ ਹਿੰਦੂ ਰਾਜਾ ਦੋ ਚਿੱਤੀ 'ਚ ਸੀ
कि पाकिस्तान नाल जाए क्योंकि आबादी कश्मीर दी मुसलमान सी मजारिटी। इस दो चित्ती कबालिया तो पाकिस्तान दी फौज ने अटैक करता उन्हां दी सपोर्ट की। एक हिस्टरी का बहुत वड्डा तत्थ जिहड़ा लुकिया होया उहदे विच 30,000 सिख मारे गए। ये मैं तुहानू हिस्टरी का नवां तत्थ देना जिहड़ा बारामूला ते बडगाम च जिहड़े कबालिया ने जेकर सिख उत्थे ना लड़ाई लड़दे ना रोकदे तो हवाई अड्डा कैप्चर कर लेंदे तो उत्थे कदी हिंदुस्तान की जिहड़ी फौज सी पहुँच ही नहीं सकती सी। उहदे च उन्हां ने ठल पाई जिद्दां उन्हां ने फिर छत्तीपुरा च जिहड़ा कतलेआम होया छत्तीसिंहपुरा च बीजेपी ते पीडीपी की सरकार सी इनकुआरी कराई उन्हां नूं कंपनसेशन दित्ते। मैं ये कहना भी ये जिहड़ियां फोकियां गल्लां कर रहा है जोगी ये मतलब हरजीत पल्लव सिखा नूं डरा के तुसीं की साबित करना चाहुंदे हो वोटां लैणियां सर? बिल्कुल गलत है कि किसे नूं कोई डरा रहा है। देखो जिथे अज तो 20 साल पहला या 10 साल पहला बहुत तादाद हिंदू सी कई थावां ते सिख आबादी भी सी लेकिन अज वो पूरे पूरे मुस्लिम पिंड बन गए ने मुस्लिम कस्बे बन गए क्यों कद लई हिंदुस्तान ही पाकिस्तान बन रहे ने होर कितने बाहर जाने की लोड़ ही नहीं हैगी। जिथे बहुत तादाद हुई जांदी है तुसीं उत्थे मंदिर दे विच तुसीं पाठ नहीं कर सकते घंटी नहीं बजा सकते उच्ची एक स्पीकर नहीं ला सकते उत्थे दंगे हो जांदे ने और गल गल ते दंगे हुंदे उत्थे और यही चीज तुसीं आने वाले टाइम देख लो तुसीं पंजाब दे विच यही चीजा होनिया ने जिथे जिथे इन्हां दी बहुत तादाद हुई जानी है उत्थे तुसीं गुरुद्वारा कोई बना के दिखाओ फिर ਤੁਹਾਡੇ ਪਿੰਡਾਂ 'ਚ ਜਿਹੜੀਆਂ ਪੁਰਾਣੀਆਂ ਪਾਕਿਸਤਾਨ ਦੇ ਟਾਈਮ ਦੀਆਂ ਕੋਈ ਮਸਜਿਦਾਂ ਰਹਿ ਗਈਆਂ ਸੀਗੀਆਂ ਜਿੱਥੇ ਲੋਕਾਂ ਨੇ ਆਪਣੇ ਪਿੰਡਾਂ ਵਿੱਚ ਗੁਰਦੁਆਰੇ ਬਣਾ ਲਏ ਸੀਗੇ ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਜਾ ਕੇ ਦੇਖੋ ਤੁਸੀਂ ਜਲੰਧਰ ਜਾ ਕੇ ਦੇਖੋ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਉਹਨਾਂ ਮਸਜਿਦਾਂ ਦੇ ਕਬਜ਼ੇ ਕਰ ਲਏ ਦੁਬਾਰਾ ਮੈਂ ਤਾਂ ਤੁਹਾਡੀ ਸੋਚ ਤੇ ਮੈਨੂੰ ਸਵਾਲ ਉੱਠ ਰਿਹਾ ਕੈਸੀ ਸੋਚ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਜਾਂ ਗੱਲਾਂ ਕਰੀ ਜਾਂਦੇ ਤੁਸੀਂ ਮੈਂ ਕਹਿੰਦਾ ਤੁਹਾਨੂੰ ਮੈਂ ਪ੍ਰੂਫ ਦਿੰਦਾ ਤੁਹਾਨੂੰ ਉਹਨਾਂ ਪਿੰਡਾਂ ਦੇ ਨਾਂ ਦਿੰਦਾ ਮੈਂ ਤੁਹਾਨੂੰ ਜਿੱਥੇ ਹੋਏ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਭਾਈਚਾਰੇ ਨੂੰ ਦਾ ਸੁਨੇਹਾ ਦਿੱਤਾ ਜਾਂਦਾ ਹੈ ਤੁਸੀਂ ਉੱਥੇ ਡਰਾ ਰਹੇ ਹੋ ਲੋਕਾਂ ਨੂੰ ਮੈਂ ਡਰਾ ਨਹੀਂ ਰਿਹਾ ਇਹ ਅਸਲੀਅਤ ਹੈ ਕਿ ਆਰਐਸਐਸ ਨੇ ਹੁਣ ਕਿਹਾ ਵੀ ਇਹ ਸਿਆਸਤ ਉੱਥੇ ਵੀ ਲੈ ਜਾ ਕੇ 1947 ਪਿੰਡਾਂ ਦੇ ਵਿੱਚ ਆਰਐਸਐਸ ਨੇ ਕਿਹਾ ਵੀ ਇਹ ਸਿਆਸਤ ਉੱਥੇ ਵੀ ਲੈ ਕੇ ਜਾ ਪੰਜਾਬ ਮੰਨਦਾ ਨਹੀਂ ਪਿਆ ਮੇਰੀ ਗੱਲ ਸੁਣੋ ਜੀ ਤੁਸੀਂ 1947 ਤੋਂ ਬਾਅਦ ਜਿੰਨਾ ਪਿੰਡਾਂ ਦੇ ਵਿੱਚ ਜਿਹੜੀਆਂ ਮਸਜਿਦਾਂ ਰਹਿ ਗਈਆਂ ਸੀ ਉੱਥੇ ਗੁਰਦੁਆਰੇ ਬਣ ਗਏ ਸੀ ਜਾਂ ਉਹਨਾਂ ਨੂੰ ਖਾਲੀ ਪਈਆਂ ਸੀ ਪਰ ਉੱਥੇ ਮੁਸਲਮਾਨਾਂ ਨੇ ਮਸਜਿਦ ਬਣਾ ਲਈ ਕੋਈ ਮਾੜੀ ਨਹੀਂ ਨਾ ਮਸਜਿਦ ਚ ਮਸਜਿਦ ਬਣਾਉਣੀ ਕੋਈ ਮਾੜੀ ਕੇਪੀ ਜੀ ਪਹਿਲੀ ਗੱਲ ਤਾਂ ਇਹ ਹੈ ਵੀ ਸੂਫੀਜ਼ਮ ਤੇ ਸਿੱਖੀਜ਼ਮ ਇੱਕ ਦੂਜੇ ਦੇ ਬਹੁਤ ਨੇੜੇ ਆ ਔਰ ਪੰਜਾਬ ਦੇ ਲੋਕ ਬਾਬਾ ਫਰੀਦ ਦਾ ਉਨਾ ਹੀ ਇਤਰਾਮ ਕਰਦੇ ਆ ਇੱਧਰ ਚੜ੍ਹਦੇ ਪੰਜਾਬ 'ਚ ਜਿੰਨਾ ਗੁਰੂ ਨਾਨਕ ਦੇਵ ਜੀ ਦਾ ਉੱਧਰ ਲੈਂਦੇ ਪੰਜਾਬ ਦੇ ਵਿੱਚ। ਨੰਬਰ 2 ਅੱਜ ਵੀ ਮੁਸਲਮਾਨਾਂ ਦੀ ਪਾਪੂਲੇਸ਼ਨ ਪੰਜਾਬ 'ਚ ਹੈ ਨਹੀਂ ਕੁਝ ਥਾਵਾਂ 'ਤੇ ਪਰ ਉਹਨਾਂ ਦੇ ਜਿਹੜੇ ਧਾਰਮਿਕ ਕੀਦਿਆਂ ਵਾਲੇ ਸਥਾਨ ਹੈ ਉਹਨਾਂ 'ਤੇ ਪੰਜਾਬੀ ਸਿੱਖ ਜਾ ਕੇ ਜਿਹੜੇ ਉੱਥੇ ਮੇਲੇ ਲਾਉਂਦੇ ਆ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਵਾਤਾਵਰਨ 'ਚ ਇਸ ਕਿਸਮ ਦੀ ਬਿਮਾਰੀ ਨਹੀਂ। ਪਰ ਜਦੋਂ ਐਲ ਕੇ ਅਡਵਾਨੀ ਨੇ ਕੰਨਿਆਕੁਮਾਰੀ ਤੋਂ ਕਸ਼ਮੀਰ ਯਾਤਰਾ ਕੀਤੀ 92 ਸ਼ਹਿਰਾਂ 'ਚ ਹਿੰਦੂ ਅਤੇ ਮੁਸਲਮਾਨਾਂ ਦੇ ਪਸਾਦ ਹੋਏ ਇਸ ਕਰਕੇ ਕਿ ਇਹ ਯੂਪੀ ਦੀ ਫਿਜ਼ਾ ਨੂੰ ਖਰਾਬ ਕਰਦੇ ਆ। ਹੁਣ ਇਹਨਾਂ ਨੇ ਮੰਦਰ ਵਾਲਾ ਕੱਢ ਲਿਆ ਵੀ ਇੰਨੇ ਵਰ੍ਹਿਆਂ ਤੋਂ ਤੁਸੀਂ ਰਾਮ ਮੰਦਰ ਬਣਾਇਆ ਕਿਉਂ ਨਹੀਂ ਗਾ ਤੁਸੀਂ ਇੱਕ ਪਾਸੇ ਲਾਉਂਦੇ ਗੱਲ ਪਰ ਉਹਨੂੰ ਜਦੋਂ ਝੋਣਾ ਆਉਂਦੀਆਂ ਉਦੋਂ ਉਹ ਮਸਲਾ ਕੱਢ ਲੈਂਦੇ ਆ। ਇਸ ਕਰਕੇ ਸਾਰੀ ਉਨੀ ਲਈ ਐਕਸਪੈਰੀਮੈਂਟ ਕੀਤੇ ਜਾ ਰਹੇ ਆ ਪਰ ਇਹ ਐਕਸਪੈਰੀਮੈਂਟ ਹੁਣ ਨਹੀਂ ਕਾਮਯਾਬ ਹੋਣਗੇ ਲੋਕਾਂ ਦਾ ਮੂਡ ਬਣ ਗਿਆ। ਮੈਂ ਜਵਾਬ ਦੇਣਾ ਚਾਹੁੰਦਾ ਸੰਧੂ ਸਾਹਿਬ ਦੀ ਗੱਲ ਦਾ ਐਕਸਪੈਰੀਮੈਂਟ ਤਾਂ ਰਾਹੁਲ ਗਾਂਧੀ ਵੀ ਕਰ ਰਿਹਾ ਕਦੀ ਜਨੇਊ ਪਾ ਕੇ ਤੇ ਕਦੀ ਉਹ ਕੁਝ ਕਰ ਸਾਰਿਆਂ ਨੇ ਐਸੇ ਸਿਆਸਤ ਮੰਦਰਾਂ ਦੇ ਜਾ ਕੇ ਸਾਰਿਆਂ ਨੂੰ ਡਟ ਲੋ ਡਟ ਲੋ ਹਾਂਜੀ ਜੋ ਯੋਗੀ ਜਿੱਤਨਾ ਤੇ ਬਿਆਨ ਹੈਗੇ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਯੋਗੀ ਜਿੱਤਨਾ ਨੇ ਇੱਕ ਗੱਲ ਕਹੀ ਹੈ ਕਿ ਜਿਹੜਾ ਕੇਸੀਆ ਝੰਡਾ ਨਿਸ਼ਾਨ ਸਾਹਿਬ ਵੀ ਉਹ ਗੱਲ ਕਰ ਰਹੇ ਆ ਤੇ ਪਗੜੀ ਦੀ ਗੱਲ ਕਰ ਰਹੇ ਪੱਗ ਦੀ ਗੱਲ ਕਰ ਰਹੇ ਉਹ ਕਹਿੰਦੇ ਪੱਗ ਸਾਡੇ ਵਰਗੀ ਪਾ ਸਕਦੇ ਆ ਕੇਸੇ ਝੰਡਾ ਅਸੀਂ ਲਹਿਰਾ ਸਕਦੇ ਹਾਂ ਇਸ ਬਿਆਨ ਦਾ ਮਤਲਬ ਕੀ ਹੈ ਕਿਉਂਕਿ ਜਦੋਂ ਮੋਦੀ ਸਾਹਿਬ ਇੱਥੇ ਹੁੰਦੇ ਤਾਂ ਪੱਗ ਰੱਖਦੇ ਨਹੀਂ। ਦੇਖੋ ਗੱਲ ਪਤਾ ਕੀ ਹੈ ਇਹ ਸਾਰੀ ਚੀਜ਼ ਪ੍ਰੋਵੋਕੇਸ਼ਨ ਹੈ ਸਿੱਖਾਂ ਨੂੰ ਪ੍ਰੋਵੋਕ ਕਰਨਾ ਔਰ ਉਹਨਾਂ ਨੂੰ ਪ੍ਰੋਵੋਕ ਕਰਕੇ ਮੁਸਲਮਾਨਾਂ ਦੇ ਖਿਲਾਫ ਖੜੇ ਕਰਨਾ
ਜਿੱਥੋਂ ਤੱਕ ਸੂਫੀਜ਼ਮ ਅਤੇ ਸਿੱਖਇਜ਼ਮ ਦਾ ਤਾਲੁਕ ਆ, ਦੇ ਆਰ ਵੈਰੀ ਕਲੋਜ਼ ਟੂ ਈਚ ਅਦਰ। ਜਿਸ ਤਰ੍ਹਾਂ ਇਹਨੇ ਸੰਧੂ ਸਾਹਿਬ ਨੇ ਕਿਹਾ, ਬਾਬਾ ਫਰੀਦ ਦੀ ਅਸੀਂ ਬਹੁਤ ਇੱਜ਼ਤ ਮਾਣ ਸਤਿਕਾਰ ਕਰਦੇ ਹਾਂ, ਉਹਦੇ ਸ਼ਲੋਕ ਵੀ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਬੀਰ ਸਾਹਿਬ ਦੇ ਸ਼ਲੋਕ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਭਗਤ ਰਵਿਦਾਸ ਦੇ, ਉਹ ਚਲੋ ਉਹ ਤਾਂ ਮਤਲਬ ਹਿੰਦੂ ਸੀ ਨਾ, ਚਲੋ ਕੋਈ ਨਹੀਂ ਹੈਗੇ, ਮਤਲਬ ਉਹੀ ਗੱਲ ਕਰ ਰਹੇ ਹਾਂ ਜਿਹੜੀ ਇਹ ਭੁੱਲਰ ਸਾਹਿਬ ਨੇ ਫਰਮਾਇਆ ਕਿ ਪਿੰਡਾਂ ਦੇ ਵਿੱਚ ਮੁਸਲਮਾਨ ਨਹੀਂ ਮਸੀਤਾਂ ਬਣਾ ਰਹੇ, ਸਿੱਖ ਉਹਨਾਂ ਲਈ ਮਸੀਤਾਂ ਬਣਾ ਰਹੇ ਆ। ਇਹ ਗੱਲ ਉਹੀ ਟਰੈਡੀਸ਼ਨ ਆ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਸੁਨਹਿਰੀ ਮਸਜਿਦ ਜਿਹੜੀ ਢਾਈ ਗਈ ਸੀਗੀ ਕੁਛ ਪੀਰੀਅਡ ਦੇ ਵਿੱਚ, ਉਸ ਦੀ ਮੁਰੰਮਤ ਸਰਕਾਰੀ ਖਰਚੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਵਿੱਚ ਕਰਾਈ ਸੀ। ਕਰ ਦਵਾਂ, ਮੁਸਲਮਾਨਾਂ ਦੇ ਬਹਾਨੇ ਸਿੱਖ ਟਾਰਗੇਟ ਤੇ ਆ। ਹਾਂ, ਯੈਸ ਆਫ ਕੋਰਸ। ਇੱਕ ਛੋਟਾ ਬ੍ਰੇਕ ਲੈ, ਬ੍ਰੇਕ ਤੋਂ ਵਾਪਸ ਆਵਾਂਗੇ। ਹਿੰਦੂ ਸਿੱਖ ਵਿੱਚ ਦੇਸ਼ ਨੂੰ ਕਿਉਂ ਜਾ ਰਹੀ ਹੈ ਭਾਜਪਾ, ਬਹੁਤ ਵੱਡਾ ਸਵਾਲ ਹੈ। ਬ੍ਰੇਕ ਤੋਂ ਵਾਪਸ ਆ ਕੇ ਇਹ ਹੀ ਸਵਾਲ ਪੁੱਛਣਾ, ਕਿਉਂਕਿ ਅਸਲ ਮੁੱਦਿਆਂ ਜ਼ਿਕਰ ਨਹੀਂ ਹੋ ਰਿਹਾ। ਵਾਪਸ ਆ ਰਹੇ ਡਾਕਟਰ ਲੋ ਮੈਂ ਆ ਰਿਹਾ, ਬ੍ਰੇਕ ਤੋਂ ਵਾਪਸ ਆ ਰਿਹਾ। ਲਖਨਊ ਵਿੱਚ ਸਿੱਖ ਮਸਲਿਆਂ ਤੇ ਯੋਗੀ ਦੇ ਬਿਆਨਾਂ ਦੇ ਕੀ ਨੇ ਸਿਆਸੀ ਮਾਨੇ? ਡਾਕਟਰ ਲੋ ਆਪਣੀ ਗੱਲ ਪੂਰੀ ਕਰ ਲਓ। ਮੈਂ ਇੱਕੋ ਗੱਲ ਕਹਿਣਾ, ਸਵਾਲ ਕਰਦਾ ਯੋਗੀ ਨੂੰ ਕਿ ਉਹ ਇਹ ਗੱਲ ਕਹਿ ਦੇਵੇ ਕਿ ਆਰਐਸਐਸ ਦੇ ਏਜੰਡੇ ਤੇ ਸਿੱਖਾਂ ਦੀ ਇੰਡੀਪੈਂਡੈਂਟ ਰਿਲੀਜੀਅਸ ਸੋਵਰਨ ਆਇਡੈਂਟੀ ਹੈ ਜਾਂ ਨਹੀਂ, ਕਿ ਸਿੱਖਾਂ ਨੂੰ ਹਿੰਦੂਆਂ ਦਾ ਸੈਕਟ ਸਮਝ। ਧਾਰਾ 25 ਦੀ ਗੱਲ ਕਰਦੇ ਹੋ ਤੁਸੀਂ? ਨੋ, ਧਾਰਾ 25 ਤਾਂ ਚਲੋ ਕਨਸਟੀਟਿਊਸ਼ਨਲ ਮੈਟਰ ਹੈ ਨਾ। ਸਵਾਲ ਹੈ ਵੀ ਆਰਐਸਐਸ ਦਾ ਜਿਹੜਾ ਏਜੰਡਾ ਹੈ ਟੂਵਰਡ ਸਿੱਖਸ, ਉਸ ਦੇ ਵਿੱਚ ਕਲੀਅਰ ਕੱਟ ਆ ਕਿ ਉਹ ਸਿੱਖਇਜ਼ਮ ਨੂੰ ਸੈਕਟ ਸਮਝਦੇ ਆ, ਸਬ ਸੈਕਟ ਸਮਝਦੇ ਆ ਹਿੰਦੂਇਜ਼ਮ ਦਾ, ਨਾ ਕਿ ਸਿੱਖਇਜ਼ਮ ਦੀ ਇੰਡੀਪੈਂਡੈਂਟ ਸੋਵਰਨ ਆਇਡੈਂਟੀ ਧਾਰਮਿਕ ਤੌਰ ਦੇ ਉੱਤੇ ਉਹਨੂੰ ਮੰਨਦੇ ਆ, ਮਨਜ਼ੂਰ ਨਹੀਂ ਕਰਦੇ। ਤੋ ਇਹੀ ਮਤਲਬ ਬੇਸਿਕ ਕੰਟਰਡਿਕਸ਼ਨ ਆ, ਔਰ ਉਸ ਚੀਜ਼ ਨੂੰ ਐਕਸਟੈਂਡ ਕਰ ਰਿਹਾ ਯੋਗੀ ਅੱਗੇ। ਯੋਗੀ ਬਿਆਨ ਦੇ ਦੇਵੇ ਵੀ ਸਿੱਖਾਂ ਦੀ ਇੰਡੀਪੈਂਡੈਂਟ ਸੋਵਰਨ ਧਾਰਮਿਕ ਆਇਡੈਂਟੀ ਹੈ, ਮੈਂ ਕਹੂੰਗਾ ਆਈ ਵੁੱਡ ਐਪਰੀਸ਼ੀਏਟ ਯੋਗੀ, ਪਰ ਉਹ ਕਦੇ ਵੀ ਨਹੀਂ ਇਹ ਗੱਲ ਕਹੇਗਾ, ਕਿਉਂਕਿ ਹੀ ਇਜ਼ ਏ ਪ੍ਰੋਟੇਜੀ ਆਫ ਦੀ ਆਰਐਸਐਸ, ਔਰ ਆਰਐਸਐਸ ਦੇ ਏਜੰਡੇ ਦੇ ਮੁਤਾਬਕ ਉਹ ਸਾਰੀ ਗੱਲ ਕਰ ਰਿਹਾ। ਤੋ ਇਸ ਕਰਕੇ ਉਸ ਦੀ ਜ਼ਿਹਨੀਅਤ ਨੂੰ ਸਿੱਖਾਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ, ਐਵੇਂ ਜੈਕਾਰੇ ਮਿਲਾਉਣ ਦੀ ਕੋਈ ਜ਼ਰੂਰਤ ਨਹੀਂ। ਉਹ ਇੱਕ ਬੜੀ ਕੱਟੜ ਹਿੰਦੂ ਮਾਨਸਿਕਤਾ ਦਾ ਰਿਪ੍ਰੈਜੈਂਟੇਟਿਵ ਆ, ਔਰ ਉਹ ਬੜੀ ਮਤਲਬ ਨੈਰੋ ਅਤੇ ਸ਼ੈਲੋ ਆ, ਔਰ ਉਹ ਇਸ ਮੁਲਕ ਨੂੰ ਬਰਬਾਦ ਕਰ ਦੇਗੀ, ਟੋਟੇ ਟੋਟੇ ਕਰ ਦੇਗੀ। ਜੇ ਡਾਕਟਰ ਢਿੱਲੋਂ ਨੇ ਗੱਲ ਕਹੀ ਹੈ ਕਿ ਯੋਗੀ ਆਦਿਤਿਆਨਾਥ ਦੀ ਮਾਨਸਿਕਤਾ ਨੂੰ ਸਮਝਣ ਦੀ ਜ਼ਰੂਰਤ ਹੈ, ਮੇਰਾ ਸਵਾਲ ਇਹ ਹੈ ਕਿ ਇੱਕ ਸਿੱਖਾਂ ਦੇ ਸਮਾਗਮ ਦੇ ਵਿੱਚ ਉੱਥੇ ਆ ਕੇ ਕੌਮ ਦੀ ਬਹਾਦਰੀ ਦੀ ਤਾਰੀਫ ਕੀਤੀ ਜਾਂਦੀ ਹੈ, ਉੱਥੇ ਇਹ ਸੰਕਟ ਦਾ ਜ਼ਿਕਰ ਵੀ ਕੀਤਾ ਜਾਂਦਾ ਹੈ, ਫਿਰ ਉਸ ਦੇ ਵਿਚਾਲੇ ਸਾਨੂੰ ਬਿਟਵੀਨ ਦਾ ਲਾਈਨਸ ਇਹ ਚੀਜ਼ਾਂ ਕਿਉਂ ਲੱਭਣੀਆਂ ਪੈ ਰਹੀਆਂ? ਦੇਖੋ, ਇੱਕ ਬੜੀ ਸਿੰਪਲ ਗੱਲ ਹੈ ਕਿ ਸਿੱਖ ਲੀਡਰਸ਼ਿਪ ਹੈ ਨਾ ਜਿਹੜੀ, ਇੱਕ ਚੀਜ਼ ਹੈ, ਅਤੇ ਸਿੱਖ ਸਿਆਸੀ ਲੀਡਰ ਦੋ ਚੀਜ਼ਾਂ, ਇਹ ਦੋਨੋਂ ਜਿਹੜੀਆਂ ਨੇ ਬੀਜੇਪੀ ਆਰਐਸਐਸ ਕੋਲ ਵਿਕੀਆਂ ਹੋਈਆਂ। ਸਿੱਖ ਲੀਡਰਸ਼ਿਪ ਪੰਜਾਬ ਦੀ, ਹਿੰਦੁਸਤਾਨ ਦੀ, ਅਤੇ ਸਿੱਖ ਸਿਆਸੀ ਲੀਡਰ, ਇਹ ਦੋਨੋਂ ਜਦ ਵਿਕੀਆਂ ਹੋਈਆਂ ਨੇ, ਇਹਨਾਂ ਨੇ ਗੋਡੇ ਟੇਕ ਦਿੱਤੇ ਉਹਨਾਂ ਅੱਗੇ। ਇਸ ਲਈ ਹੁਣ ਸਿੱਖਾਂ ਦਾ ਕੋਈ ਵਲੀ ਵਾਰਸ ਲਈ, ਇਸ ਕਰਕੇ ਆਰਐਸਐਸ ਜੋ ਮਰਜ਼ੀ ਕਹੀ ਜਾਏ, ਬੀਜੇਪੀ ਜੋ ਮਰਜ਼ੀ ਕਹੀ ਜਾਏ, ਆਦਿਤਿਆ ਜੋਗੀ ਜੀ ਮੁੱਖ ਮੰਤਰੀ ਯੂਪੀ ਦੇ ਜੋ ਮਰਜ਼ੀ ਕਹੀ ਜਾਣ, ਮੇਰਾ ਉਹਨਾਂ ਨੂੰ ਇੱਕ ਸਵਾਲ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਹੋਈ ਉਹ ਪਹਾੜੀ ਰਾਜਿਆਂ ਲਈ ਹੋਈ, ਉਹਨਾਂ ਨੇ ਬਲੀਦਾਨ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਦਿੱਤਾ, ਔਰ ਇਹਨਾਂ ਦਾ ਜਿਹੜਾ ਸਪੋਕਸਮੈਨ ਸੀ, ਮਿਨਿਸਟਰ ਵੀ ਰਿਹਾ ਐਮਜੇ ਅਕਬਰ, ਉਹਨੇ ਇਹ ਸਟੇਟਮੈਂਟ ਦਿੱਤੀ ਕਿ ਅਗਰ ਗੁਰੂ ਰਾਜੇ ਗੁਰੂ ਸਥਲ ਨਾ ਪਾਉਂਦੇ ਮੁਸਲਮਾਨਾਂ ਨੂੰ, ਤਾਂ ਸਾਰਾ ਸਬ ਇੰਡੀਅਨ ਸਬ ਕੰਟੀਨੈਂਟ ਮੁਸਲਮਾਨ ਹੁੰਦਾ। ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ, ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਜੀਵਨੀ, ਜਾਂ ਗੁਰੂ ਨਾਨਕ ਦੇਵ ਜੀ ਦੀ ਜੀਵਨੀ, ਜਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਜੀਵਨੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਕਿਸੇ ਵੀ ਸਕੂਲ ਦੀ ਕਿਸੇ ਕਿਤਾਬ 'ਚ ਹੈ? ਜਿਨ੍ਹਾਂ ਨੇ ਹਿੰਦੂ ਧਰਮ ਬਚਾਇਆ, ਜਿਨ੍ਹਾਂ ਨੇ ਇਹ ਦੇਸ਼ ਬਚਾਇਆ, ਇਹਨਾਂ ਦਾ ਤਾਂ ਹੁਣ ਐਵੇਂ ਤੁਸੀਂ ਸੜਕ ਦਾ ਨਾਂ ਰੱਖ ਦਿਓਗੇ, ਤੁਸੀਂ ਬਿਲਡਿੰਗ ਦਾ ਨਾਂ ਰੱਖ ਦਿਓਗੇ, ਤੁਸੀਂ ਸਕੂਲ ਦਾ ਨਾਂ ਰੱਖ, ਇਟ ਮੇਕਸ ਨੋ ਸੈਂਸ। ਜਿਹੜਾ ਇਹਨਾਂ ਦਾ ਹਿਡਨ ਏਜੰਡਾ ਉਹ ਅਸਿਮੀਲੇਸ਼ਨ ਆਫ ਸਿੱਖ ਹੈ, ਜਿਸ ਕਰਕੇ ਸਿੱਖ ਸੰਗਤ ਬਣਾਈ ਹੈ। ਹੋਰ ਤਾਂ ਕਿਸੇ ਪਾਰਟੀ ਨੇ ਸਿੱਖ ਸੰਗਤ ਬਣਾਈ ਨਹੀਂ, ਸਿੱਖ ਵਿੰਗ ਬਣਾਇਆ ਨਹੀਂ, ਇਹ ਪਹਿਲੀ ਪਾਰਟੀ ਹੈ ਜਿਹਦੇ ਵਿੱਚ ਹਿੰਦੂਆਂ ਨੂੰ ਸਿੱਖ ਬਣਾ ਕੇ ਕਨਵਰਟ ਕਰਕੇ ਪਗੜੀਆਂ ਬਣਾ ਕੇ ਉਹਨਾਂ ਨੂੰ ਇਹ ਸ਼ੋਅ ਕਰਨਾ, ਇਹ ਇਹਨਾਂ ਦੀ ਸਾਜਿਸ਼ ਹੈ। ਜਿੱਦਾਂ ਕਿ ਸਿੱਖਾਂ ਨੂੰ ਬੜਾ ਸੁਚੇਤ ਹੋਣਾ ਚਾਹੀਦਾ, ਇਹ ਬੜੀ ਡੇਂਜਰਸ ਗੇਮ ਹੈ ਆਰਐਸਐਸ ਦੀ, ਕਿਉਂਕਿ ਅਕਾਲੀ ਦਲ ਵਿਕਿਆ ਹੋਇਆ, ਕਿਉਂਕਿ ਸਿੱਖ ਲੀਡਰਸ਼ਿਪ ਵਿਕੀ ਹੋਈ ਹੈ, ਸਿਆਸੀ ਵੀ ਰਿਲੀਜੀਅਸ ਵੀ, ਅਕਾਲ ਤਖਤ ਦਾ ਜਥੇਦਾਰ ਵੀ ਨਹੀਂ ਬੋਲਦਾ, ਐਸਜੀਪੀਸੀ ਦਾ ਪ੍ਰਧਾਨ ਵੀ ਨਹੀਂ ਬੋਲਦਾ, ਤੋ ਸਿੱਖਾਂ ਦੇ ਕੋਲ ਕੋਈ ਇਸ ਵੇਲੇ ਲੀਡਰ ਨਹੀਂ।
जिहड़ी पंजाब दी लीडरशिप है चाहे वह कांग्रेस की है चाहे बीजेपी की है वह भी सिखां दे हक च नहीं बोलती क्योंकि जदों भी अमरिंदर सिंह बोलता है वह बोली बोलता है केंद्र की बीजेपी की मैं उन्हों तो यही अमरिंदर सिंह यही बर्दाश्त नहीं भी कनेडा च सत्त सिख मिनिस्टर किवें बन गए वो उसने उसकी बेइज्जती की प्राइम मिनिस्टर आया उन्हों का फिर मोदी सरकार ने भी मोदी ने भी उसकी तय करके उसकी इंसल्ट की प्राइम मिनिस्टर की क्योंकि उन्होंने लगता है भी उत्थे हुण उन्हां दी कनेडा की फॉरन पॉलिसी भी सिख डिसाइड कर रहे हैं उन्हां दी डिफेंस पॉलिसी भी डिस जिहड़े सिख फैसला कर रहे हैं तो ये सारिया चीज़ा जिहड़ियां सिखां नूं जिहड़ा मतलब साजिश दे अधीन सिक्खी नूं हिंदू बनाना ते सिक्खी नूं खत्म करना हुण मैं तुहानूं एक एक मेरी लास्ट है पॉइंट गुरु अर्जन देव जी ने गुरु ग्रंथ साहब की संपादना की ठीक है उहदे च उन्हां ने दो मुसलमानों का कलाम पाया भगत कबीर जी ते शेख फरीद जी फिर उहदे च उन्हां ने भगत रविदास जी उन्हां दा कलाम पाया उन्हां दी बाणी है इस तो अलावा होर कोई 16-17 जिहड़े नॉन सिख हैं एक मिनट उन्हां दी जिन्हां दी भावना सिख धर्म दी भावना नाल मिलदी सी स्पिरिट नाल ओह कीता इन्ना सैकूलर साडा जिहड़ी गुरु ग्रंथ साहिब है इन्हां नूं ये मैं पुछदा भी किसी पुस्तक विच गुरु ग्रंथ साहिब बारे कोई किसी किस्म दी उहदे हैगी है ही नहीं ये हुण एवें आदित्य योगी जी एक डंबर रचा रहे सिखां नूं सुचेत होना चाहीदा साहब कोई जवाब हैगा तुहाडे कोले गल इस तरह है कि आदित्य योगी एक जगह फंक्शन ते गए है उन्होंने गल कीती है ओ है ही फंक्शन नहीं आरएसएस दा सिख संगत दा फंक्शन है आरएसएस दा ओ सिखां दा थोड़ी है जवाब ਤੁਸੀਂ ਕੋਈ ਮੁਸਲਿਮ ਵਿੰਗ ਵੀ ਬਣਾਇਆ ਈਸਾਈ ਵਿੰਗ ਵੀ ਬਣਾਇਆ ਕੋਈ ਦੇਖੋ ਚਾਹੇ ਸੰਘ ਹੈ ਚਾਹੇ ਬੀਜੇਪੀ ਹੈ ਚਾਹੇ ਮੈਂ ਕਹਿੰਦਾ ਕਾਂਗਰਸ ਹੈ ਹਰ ਕਿਸੇ ਦੇ ਆਪਣੀ ਆਪਣੀ ਪਾਰਟੀ ਦੇ ਮੈਂ ਸਿੱਧਾ ਸਵਾਲ ਕਰ ਰਿਹਾ ਪੁੱਤਰ ਸਾਹਿਬ ਮੈਨੂੰ ਸਵਾਲ ਦਾ ਜਵਾਬ ਦਿਓ ਤੁਸੀਂ ਮੈਂ ਵੀ ਸਿੱਧਾ ਹੀ ਜਵਾਬ ਦੇ ਰਿਹਾ ਬਣਾਇਆ ਹੋਇਆ ਕੋਈ ਈਸਾਈ ਵਿੰਗ ਬਣਾਇਆ ਹੋਇਆ ਹਰ ਸਾਡਾ ਹੈਗਾ ਜੀ ਮੁਸਲਿਮ ਵਿੰਗ ਬਣਿਆ ਹੋਇਆ ਬਿਲਕੁਲ ਮਿਨੋਰਟੀ ਮੋਰਚਾ ਹੈਗਾ ਸਾਡਾ ਜਿਹ ਚ ਮੁਸਲਿਮ ਵਿੰਗ ਹੈਗਾ ਈਸਾਈ ਹੈਗੇ ਨੇ ਕਿਉਂ ਨਹੀਂ ਹੈਗੇ ਕਰਾਨੇ ਹੋ ਫਿਰ ਬਿਲਕੁਲ ਫੰਕਸ਼ਨ ਕਰਾਉਂਦੇ ਹਾਂ ਫਿਰ ਮੁਸਲਮਾਨ ਤੋਂ ਡਰ ਲੱਗਦਾ ਮੈਂ ਕਹਿੰਦਾ ਕਿ ਫਿਰ ਮੁਸਲਮਾਨ ਤੋਂ ਡਰ ਲੱਗਦਾ ਤੁਹਾਨੂੰ ਮੋਹਾਲੀ ਦੇ ਵਿੱਚ ਮੰਦਿਰ ਦੇ ਵਿੱਚ ਮੈਨੂੰ ਨੀ ਪਤਾ ਤੁਸੀਂ ਕਹਿ ਰਹੇ ਮੈਂ ਬਣਾਇਆ ਅਸੀਂ ਬਣਾਇਆ ਜੇ ਤੁਸੀਂ ਬਣਾਇਆ ਫਿਰ ਮੁਸਲਮਾਨ ਤੋਂ ਡਰਦੇ ਕਿਉਂ ਪਿਆ ਤੁਸੀਂ ਉਹਨਾਂ ਤੋਂ ਡਰਦੇ ਆ ਜਿਹੜੇ ਦੇਸ਼ ਦੇ ਖਿਲਾਫ ਚੱਲਦੇ ਨੇ ਜਿਹੜੇ ਹਿੰਦੁਸਤਾਨ ਦੇ ਪਾਕਿਸਤਾਨ ਜਿੰਦਾਬਾਦ ਦਾ ਨਾਰਾ ਲਾਉਂਦੇ ਨੇ ਡਟ ਲੋ ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਇੱਥੋਂ ਆਜ਼ਾਦੀ ਦਾ ਨਾਰਾ ਲਾਉਂਦੇ ਨੇ ਡਟ ਲੋ ਉਹਨਾਂ ਮੁਸਲਮਾਨਾਂ ਨਾਲ ਲੜਾਈ ਆ ਸਾਡੀ ਡਟ ਤਾਰ ਉਸ ਮੁਸਲਮਾਨਾਂ ਨੇ ਜਿਹੜਾ ਹਿੰਦੁਸਤਾਨ ਦੇ ਨਾਲ ਚੱਲਦਾ ਠੀਕ ਹੈ ਡਟ ਲੋ ਡਟ ਲੋ ਮੈਂ ਕਿਹੜੀ ਲੜਾਈ ਦਾ ਜ਼ਿਕਰ ਕਰਦੇ ਪਏ ਕਿਹੜੀ ਲੜਾਈ ਦਾ ਫਿਕਰ ਕਰਦੇ ਪਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇੱਥੇ ਬੜੀ ਕੈਟੇਗੋਰੀਕਲੀ 4.5 ਸਾਲ ਦੇ ਬੀਜੇਪੀ ਦੇ ਰੂਲ ਨੇ ਹਿੰਦੂਆਂ ਦਾ ਸੱਤਿਆਨਾਸ ਕਰ ਦਿੱਤਾ 6-7 crore ਲੰਗਾਇਤ ਜਿਹੜੇ ਹਿੰਦੂ ਸੀ ਉਹ ਹਿੰਦੂਇਜ਼ਮ ਨੂੰ ਛੱਡ ਕੇ ਬਾਹਰ ਨਿਕਲ ਗਿਆ ਹਿੰਦੂ ਫੋਲਡ ਤੋਂ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਵਿਚਾਰੇ ਹਰੀਜਨ ਆ ਉਹ ਮਜਬੂਰ ਹੋ ਕੇ ਜਿਸ ਕਿਸਮ ਦੀ ਉਹਨਾਂ ਦੀ ਪ੍ਰਸੀਕਿਊਸ਼ਨ ਇਹ 4.5 ਸਾਲ 'ਚ ਹੋਈ ਆ ਉਹ ਸਿੱਧੇ ਜਾ ਕੇ ਬੁੱਧਿਜ਼ਮ ਨੂੰ ਅਡੋਪਟ ਕਰ ਰਹੇ ਆ ਕੱਲ੍ਹ ਹੀ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਦਾ ਬਿਆਨ ਸੀ ਵੀ ਉੱਥੇ ਜਿੱਥੇ ਜਿਹੜੇ ਤੁਸੀਂ ਆਹ ਮੰਦਿਰ ਬਣਾਉਣਾ ਚਾਹੁੰਦੇ ਹੋ ਨਾ ਮੰਦਿਰ ਬਣਾਓ ਨਾ ਮਸਜਿਦ ਬਣਾਓ ਉੱਥੇ ਮੱਠ ਬਣਾ ਦਿਓ ਬੁੱਧਿਜ਼ਮ ਦਾ ਤੋ ਇਹ ਜੇ ਤੁਸੀਂ ਕੂਲਲੀ ਡਿਸਪੈਸ਼ਨੇਟਲੀ ਇੰਟੈਲੀਜੈਂਟਲੀ ਇੰਟੈਲੈਕਚੁਅਲੀ ਇਸ ਚੀਜ਼ ਨੂੰ ਟਰਾਈ ਕਰੋਗੇ ਹਿੰਦੂਇਜ਼ਮ ਟੁੱਟ ਰਿਹਾ ਉੱਥੇ ਕੀ ਹੋ ਰਿਹਾ ਕੇਰਲਾ ਦੇ ਵਿੱਚ ਕੀ ਹੋ ਰਿਹਾ ਕੇਰਲਾ ਦੇ ਵਿੱਚ ਸ਼ਰਮ ਹੋਣੀ ਚਾਹੀਦੀ ਹੈ ਹਿੰਦੂ ਲੀਡਰਾਂ ਨੂੰ ਕਿ ਤੁਸੀਂ ਇੱਕ ਔਰਤ ਨੂੰ ਮੰਦਿਰ 'ਚ ਨਹੀਂ ਜਾਣ ਦਿੰਦੇ ਕਿਸ ਕਿਸਮ ਦੀ ਮਾਡਰਨਿਟੀ 'ਤੇ ਜੇ ਤੁਸੀਂ ਬੈਠੇ ਹੋ ਕਿਹੜੇ ਯੁੱਗ ਦੇ ਵਿੱਚ ਤੁਸੀਂ ਵਿਚਰ ਰਹੇ ਹੋ ਕਿੰਨੀ ਤੁਹਾਡੀ ਘਟੀਆ ਮਾਨਸਿਕਤਾ ਹੈ ਮੈਂ ਤਾਂ ਅੱਗੇ ਕਿਹਾ ਔਰਤ ਨੂੰ ਤੁਸੀਂ ਸਤੀ ਤੱਕ ਮਜਬੂਰ ਕਰਦੇ ਹੋ ਔਰਤ ਨੂੰ ਮੰਦਿਰ 'ਚ ਨਹੀਂ ਜਾਣ ਦਿੰਦੇ ਔਰ ਦੂਸਰੇ ਇੱਥੇ ਜਾ ਕੇ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਯੂਨੈਨੀਮਸ ਫੈਸਲਾ ਉਸ ਵਿੱਚ ਕੋਈ ਡਾਇਸੈਂਟ ਨਹੀਂ ਕਿਸ ਕਿਸਮ ਦੀ ਤੁਹਾਡਾ ਧਰਮ ਆ ਕਿਸ ਕਿਸਮ ਦੀ ਤੁਹਾਡੀ ਮਾਨਸਿਕਤਾ ਕਿਸ ਕਿਸਮ ਦੀ ਤੁਹਾਡੀ ਵਿਚਾਰਧਾਰਾ ਹੈ ਇਹ ਤਾਂ ਅੱਜ ਤੁਸੀਂ ਮਾਡਰਨ ਵਰਲਡ ਦੇ ਵਿੱਚ ਕਿਸ ਤਰ੍ਹਾਂ ਐਗਜ਼ਿਸਟ ਕਰ ਸਕਦੇ ਹੋ ਤੁਹਾਡੀ ਕੋਈ ਐਗਜ਼ਿਸਟੈਂਸ ਨਹੀਂ ਹੈ ਜੇ ਦੁਨੀਆ ਵੈਸਟ ਦੇ ਵਿੱਚ ਪ੍ਰੋਗਰੈਸ ਕੀਤੀ ਮਾਡਰਨਿਟੀ ਤੇ ਰੈਸ਼ਨੈਲਿਟੀ ਦੇ ਆਧਾਰ ਦੇ ਉੱਤੇ ਕੀਤੀ ਆ ਜਰਾ ਪੜ੍ਹ ਕੇ ਦੇਖ ਲਓ ਸਮਝ ਕੇ ਦੇਖ ਲਓ ਕਿਸੇ ਤੋਂ ਸੁਣ ਕੇ ਦੇਖ ਲਓ ਜਰਾ ਦੱਸੋ
ਟਿੱਪਣੀ ਕਰਨਾ ਚਾਹੁੰਦੇ ਸੀ? ਮੈਂ ਇਹ ਕਹਿਣਾ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਇੱਧਰ ਬ੍ਰਿਟਿਸ਼ ਨੂੰ ਅੱਗੇ ਵਧਣ ਤੋਂ ਰੋਕ ਰਿਹਾ ਅਤੇ ਉੱਧਰ ਟੀਪੂ ਸੁਲਤਾਨ ਅਤੇ ਉਹਦੇ ਪਿਤਾ ਰੋਕ ਰਹੇ ਆ। ਟੀਪੂ ਸੁਲਤਾਨ ਵੀ ਦਾ ਦਾਦਾ ਪੰਜਾਬ 'ਚੋਂ ਗਿਆ ਸੀ, ਉਹ ਵੀ ਪੰਜਾਬੀ, ਇਹ ਵੀ ਪੰਜਾਬੀ। ਦਿੱਤਿਆ ਜੋਗੀ ਟੀਪੂ ਸੁਲਤਾਨ ਦੀ ਉਦਾਹਰਨ ਕਿਉਂ ਨਹੀਂ ਦਿੰਦਾ ਗਾ, ਜਦੋਂ ਕਿ ਪਿਛਲੇ ਦਿਨਾਂ 'ਚ ਸੋਸ਼ਲ ਮੀਡੀਆ 'ਤੇ ਟੀਪੂ ਸੁਲਤਾਨ 'ਤੇ ਜਾਣ ਕੇ ਹਮਲੇ ਕਰਵਾਏ ਗਏ। ਇਸੇ ਤਰ੍ਹਾਂ ਜੇ ਹਿੰਦੀ ਮੁਸਲਮਾਨ ਮਾੜੇ ਸੀ, PDP ਨਾਲ ਤਾਂ ਅਜੇ ਕੱਲ੍ਹ ਸਮਝੌਤਾ ਟੁੱਟਿਆ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਤਾਂ ਸਰਕਾਰ ਦਾ ਹਿੱਸਾ ਸੀਗੇ। ਇਸ ਕਰਕੇ ਸੰਧੂ ਸਾਹਿਬ ਮੈਂ ਬੜਾ ਕਲੀਅਰ ਕਰਦਾ ਦੁਬਾਰਾ ਫਿਰ ਤੁਹਾਨੂੰ, ਤੁਸੀਂ ਇਸ ਨੂੰ ਸਮਝ ਲਓ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਅਗਰ ਇੱਥੇ ਆ ਕੇ ਕੋਈ ਪਾਕਿਸਤਾਨ ਦੇ ਨਾਰੇ ਲਾਊਗਾ ਅਸੀਂ ਉਹਦਾ ਵਿਰੋਧ ਕਰਾਂਗੇ। ਮੈਨੂੰ ਤਾਂ ਇਹ ਚੀਜ਼ ਸਮਝਾ ਦਿਓ ਭੱਲਰ ਸਾਹਿਬ, ਗੁੱਡ ਹਿੰਦੂ ਬੈਡ ਹਿੰਦੂ ਕੌਣ ਹੁੰਦੇ ਆ, ਗੁੱਡ ਮੁਸਲਮਾਨ ਬੈਡ ਮੁਸਲਮਾਨ ਕਿਹੜੇ ਹੁੰਦੇ ਆ, ਕੌਣ ਹੁੰਦੇ ਆ? ਨਹੀਂ ਦੋਸਤ, ਦੋਸਤੀ ਦੀ ਬੱਸ ਲੈ ਕੇ ਤਾਂ ਸਭ ਅਟਲ ਬਿਹਾਰੀ ਵਾਜਪਾਈ ਜੀ ਗਏ ਸੀ। ਥੋੜੇ ਹੋਰ ਬ੍ਰੇਕ ਤੋਂ, ਹਾਂ ਹੋਰ ਥੋੜੇ ਬ੍ਰੇਕ ਤੋਂ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਇੱਕ ਯੋਗੀ ਆਦਿੱਤਿਆਨਾਥ ਨੇ ਜਿਹੜਾ ਇੱਕ ਮਹੱਤਵਪੂਰਨ ਬਿੰਦੂ ਹੋਰ ਜਿਹੜੀ ਗੱਲ ਕੀਤੀ ਹੈਗੀ, ਉਸ ਦਾ ਵੀ ਜ਼ਿਕਰ ਕਰਨਾ ਲਾਜ਼ਮੀ ਹੈਗਾ ਕਿ 84 ਸਿੱਖ ਨਸਲਕੁਸ਼ੀ ਦਾ ਜਿਹੜਾ ਕਾਨਪੁਰ ਦਾ ਕੇਸ ਹੈਗਾ, ਉਸ ਮਾਮਲੇ ਦੇ ਵਿੱਚ ਉਹ ਕਹਿੰਦੇ ਇਨਸਾਫ਼ ਦਵਾ ਕੇ ਰਹੂੰਗਾ। ਬ੍ਰੇਕ ਤੋਂ ਵਾਪਸ ਆ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹ ਕਦੋਂ ਦਵਾਉਣਗੇ ਇਨਸਾਫ਼, 34 ਸਾਲ ਹੋ ਗਏ ਇੰਤਜ਼ਾਰ ਕਰਦੇ। ਵਾਪਸ ਆ ਰਹੇ ਲਖਨਊ ਵਿੱਚ ਸਿੱਖ ਮਸਲਿਆਂ ਅਤੇ ਯੋਗੀ ਦੇ ਬਿਆਨਾਂ ਦੇ ਕੀ ਨੇ ਸਿਆਸੀ ਮਾਇਨੇ? ਚਾਚਾ ਮਨੋਹਰ ਸਿੰਘ ਜੀ, ਉਹਨਾਂ ਨੇ ਕਾਨਪੁਰ ਦਾ ਜ਼ਿਕਰ ਕੀਤਾ, 84 ਸਿੱਖ ਨਸਲਕੁਸ਼ੀ ਬਾਰੇ ਉਹਨਾਂ ਦਾ ਜ਼ਿਕਰ ਕੀਤਾ ਕਿ ਮੈਂ ਇਨਸਾਫ਼ ਦਵਾਊਂਗਾ, SIT ਵੀ ਬਣਾਈ ਹੈ। ਇਹ ਕਦੋਂ ਤੀਕਰ ਇਹ ਸਾਰੇ ਸਿਆਸੀ ਲੀਡਰ ਇਹ ਸਿੱਖ ਕੌਮ ਨੂੰ ਉਲਝਾਉਂਦੇ ਰਹਿਣਗੇ? ਦੇਖੋ ਜੀ, ਇਹ ਜਿਹੜਾ ਵੀ ਹੁਣ ਕਹਿੰਦਾ, ਚਾਹੇ ਕਾਂਗਰਸ ਕਹੇ ਅਤੇ ਚਾਹੇ BJP ਪੇ RS ਕਹੇ ਨਾ, ਇਹ ਜਿਹੜੇ ਸਿੱਖਾਂ ਦਾ ਮਜ਼ਾਕ ਉਡਾਉਣ ਦਾ, ਖਿੱਲੀ ਉਡਾਉਣ ਦਾ, ਇਸ ਤੋਂ ਵਧੀਆ ਹੋਰ ਕੋਈ 34। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਕਸ਼ਮੀਰ 'ਚ PDP BJP ਦੀ ਸਰਕਾਰ ਸੀ, ਮਨਮੋਹਨ ਸਿੰਘ ਨੇ 2012 'ਚ ਸਿੱਖਾਂ ਨੂੰ ਮਨਿਓਰਿਟੀ ਡਿਕਲੇਅਰ ਕੀਤਾ, ਉਹਦੇ 'ਚ ਕ੍ਰਿਸ਼ਚਨ ਵੀ ਸੀ ਅਤੇ ਹੋਰ ਜਾਤਾਂ ਵੀ, ਹੋਰ ਵੀ ਮਨਿਓਰਿਟੀ ਸੀਗੀਆਂ। ਇੱਕ ਨੋਟੀਫਿਕੇਸ਼ਨ ਭੇਜਿਆ ਕਰਕੇ ਕਿ ਇਹਨਾਂ ਨੂੰ ਮਨਿਓਰਿਟੀਜ਼ ਬਣਾ ਕੇ ਅਤੇ ਇਹਨਾਂ ਨੂੰ ਇਹਨਾਂ ਦੇ ਬਣਦੇ ਜਿਹੜੇ ਮਨਿਓਰਿਟੀ ਨੂੰ ਬੈਨੀਫਿਟ ਮਿਲਦੇ ਦਿੱਤੇ ਜਾਣ। ਜਦੋਂ BJP ਦੀ ਸਰਕਾਰ ਹੈ 2015-16 'ਚ, BJP ਨੇ ਉਹ ਜਿਹੜਾ ਨੋਟੀਫਿਕੇਸ਼ਨ ਸੀ ਸੈਂਟਰ ਗੌਰਮੈਂਟ ਦਾ, ਮੋਡੀਫਾਈ ਕਰਕੇ ਮਨਿਓਰਿਟੀ ਵਿੱਚ ਹਿੰਦੂ ਮਨਿਓਰਿਟੀ ਪਾਤਾ। ਯਾਨੀ ਮਜਾਰਿਟੀ ਮਨਿਓਰਿਟੀ ਹੋ ਹੀ ਨਹੀਂ ਸਕਦੀ ਕੌਨਸਟੀਟਿਊਸ਼ਨਲੀ, ਅਤੇ ਜਿਹੜੇ ਸਿੱਖਾਂ ਨੂੰ ਹੱਕ ਮਿਲਣੇ ਸੀ ਉਹ ਖਤਮ ਹੋ ਗਏ। ਉੱਥੇ ਹੈ ਕਿੰਨੇ ਸਿੱਖ? 1-1.25 ਲੱਖ ਸਿੱਖ ਹਨ। ਮੈਂ ਨੋਟੀਫਿਕੇਸ਼ਨ ਕੋਟ ਕਰ ਰਿਹਾ, ਮੈਂ ਕੋਈ ਗੱਪ ਨਹੀਂ ਮਾਰ ਰਿਹਾ। ਤੋ ਇਹਨਾਂ ਦੀ ਜਿਹੜੀ ਨੀਅਤ, ਉਹ ਕਰਾਇਆ ਕਿਹਨਾਂ ਨੇ? BJP ਨੇ ਕਰਾਇਆ, ਹਿੰਦੂਆਂ ਨੇ ਕਰਾਇਆ, ਕਿ ਸਿੱਖ ਹੈ ਕਿ ਕਿੰਨੇ ਕੁ ਤੁਸੀਂ ਉੱਥੇ ਦੇ ਦੇਣੇ? ਸਿੱਖਾਂ ਨੂੰ ਹੁਣ ਤੱਕ ਕੰਪਨਸੇਸ਼ਨ ਨਹੀਂ ਮਿਲਿਆ, ਜਿਹੜੇ ਉਹਨਾਂ ਦੇ ਮਕਾਨ ਜਲੇ, ਡੈਮੇਜ ਹੋਏ, ਉੱਥੋਂ ਭੱਜ ਕੇ ਜੰਮੂ ਆਏ। ਜਿਹੜੇ ਉੱਥੋਂ ਹਿੰਦੂ ਆਏ ਉਹਨਾਂ ਨੂੰ 21-24 ਲੱਖ ਰੁਪਇਆ ਵੀ ਦੇਣ ਨੂੰ ਤਿਆਰ ਹੈ, ਤੇ ਉਹਨਾਂ ਨੂੰ ਉੱਥੇ ਕੋਰਟ ਹੈ ਜਿਹੜੇ ਪੁੱਛਿਆ ਸੈਟਲਮੈਂਟ ਨਹੀਂ ਬਣਾ, ਕੋਰਟ ਨੇ ਹੁਣ ਵੀ ਪੁੱਛਿਆ, ਨੌਕਰੀਆਂ ਨਹੀਂ ਦਿੱਤੀਆਂ, ਨੋਟਸ ਹੋ ਰਿਹਾ। ਅੱਛਾ, ਸਿੱਖਾਂ ਨੂੰ ਕੁਝ ਵੀ ਨਹੀਂ ਦਿੱਤਾ। ਸੋ ਜਿੱਥੇ ਵੀ ਇਹਨਾਂ ਦੀਆਂ ਸਰਕਾਰਾਂ, ਉੱਥੇ ਇਹਨਾਂ ਨੇ ਸਿੱਖਾਂ ਨਾਲ ਵਿਤਕਰਾ ਕੀਤਾ। ਮੈਂ ਲੇਟੈਸਟ ਮਿਸਾਲ ਦੇ ਰਿਹਾ PDP BJP ਗੌਰਮੈਂਟ ਦੀ, ਇਹ ਜਿਹੜੀ ਨੋਟੀਫਿਕੇਸ਼ਨ ਵਾਲੀ, ਕਿਉਂਕਿ ਸਵਾਲ ਇਹ ਹੈ ਵੀ ਕਿਉਂਕਿ ਸਾਡੇ ਬਹੁਤ ਸਾਰੇ ਵਿਦਵਾਨ ਇਹ ਚੀਜ਼ਾਂ ਪੜ੍ਹਦੇ ਨਹੀਂ, ਇਸ ਕਰਕੇ ਉਹ ਸਿੱਖਾਂ ਦੇ ਅਗੇਂਸਟ ਜਿਹੜਾ BJP ਵੱਲੋਂ ਕੀਤਾ ਜਾ ਰਿਹਾ ਉਹਨੂੰ ਪੇਸ਼ ਉਹ ਕਰ ਨਹੀਂ ਸਕਦੇ। ਠੀਕ ਹੈ, ਇਸ ਨੋਟੀਫਿਕੇਸ਼ਨ ਨੂੰ ਮੋਡੀਫਾਈ ਕਿਉਂ ਕੀਤਾ ਗਿਆ? ਬਹੁਤ ਇੰਪੋਰਟੈਂਟ ਹੈ ਡਾਕਟਰ, ਲੋ ਮੈਂ ਆ ਰਿਹਾ ਤੁਹਾਡੇ ਕੋਲ। ਬਿਲਕੁਲ ਸਰ, ਇਸ ਗੱਲ ਦਾ ਜਵਾਬ ਹੈਗਾ ਤੁਹਾਡੇ ਕੋਲ? ਬਿਲਕੁਲ ਹੈਗਾ। ਤੁਸੀਂ ਇੱਕ ਤਾਂ ਕਸ਼ਮੀਰ ਦੀ ਸਿਆਸਤ ਕਰਦੇ ਪਏ ਹੋ, ਇੱਕ ਵਾਰ ਜ਼ਿਕਰ ਸਿੱਖਾਂ ਤੇ ਸੰਕਟ ਹੈ। ਮੈਂ ਜਵਾਬ ਦੇ ਦਿੰਦਾ ਇਹਨਾਂ ਦਾ। ਨੋਟੀਫਿਕੇਸ਼ਨ ਹੋਇਆ, ਮਨਿਓਰਟੀ ਜਿਹੜੀ ਹੈ ਇੱਕ ਨੈਸ਼ਨਲ ਲੈਵਲ ਦੇ ਉੱਤੇ ਕਾਊਂਟ ਕੀਤੀ ਜਾਂਦੀ ਹੈ ਕਿਹੜੀ ਮਨਿਓਰਟੀ ਹੈ ਉਹਦੇ 'ਚ, ਔਰ ਦੂਸਰੇ ਪਾਸੇ ਸਟੇਟ ਲੈਵਲ 'ਤੇ ਕੀਤੀ ਜਾਂਦੀ ਹੈ। ਸਿੱਖ ਜਿਹੜੇ ਨੇ ਉਹ ਨੈਸ਼ਨਲ ਜਿਹੜਾ ਨੋਟੀਫਿਕੇਸ਼ਨ ਹੈ ਉਹ 'ਚ ਮਨਿਓਰਟੀ ਆਉਂਦੀ ਹੈ, ਕ੍ਰਿਸਚਨ ਵੀ ਆਉਂਦੇ ਉਹ 'ਚ, ਲੇਕਿਨ ਪੰਜਾਬ 'ਚ ਸਿੱਖ ਮਨਿਓਰਟੀ ਨਹੀਂ ਹੈਗੇ। ਸੇਮ ਚੀਜ਼ ਜਿਹੜੀ ਹੈ ਜੰਮੂ ਕਸ਼ਮੀਰ 'ਚ ਹੈ, ਉੱਥੇ ਸਿੱਖ ਵੀ ਮਨਿਓਰਟੀ 'ਚ ਨੇ, ਈਸਾਈ ਵੀ ਮਨਿਓਰਟੀ 'ਚ ਨੇ, ਬੁੱਧਿਜ਼ਮ ਵੀ ਮਨਿਓਰਟੀ 'ਚ ਨੇ, ਈਵਨ ਤੁਹਾਡੇ ਜਿਹੜੇ ਹਿੰਦੂ ਨੇ ਉਹ ਵੀ ਮਨਿਓਰਟੀ 'ਚ ਨੇ, ਉੱਥੇ ਮਜੋਰਿਟੀ 'ਚ ਉੱਥੇ ਮੁਸਲਮਾਨ ਹੈ, ਮੁਸਲਮਾਨ ਬਾਕੀ ਸਾਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਮਨਿਓਰਟੀ 'ਚ ਆਉਂਦਾ, ਨਾ ਕਿ ਕਸ਼ਮੀਰ 'ਚ। ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਇਹਨਾਂ ਨੂੰ, ਨੋਟੀਫਿਕੇਸ਼ਨ ਸਟੇਟ ਐਂਡ ਸੈਂਟਰ ਕੋ ਹਿੰਦੂਆਂ ਨੂੰ ਤਾਂ ਦੇ ਰਹੇ ਨੇ 21-21 ਲੱਖ ਰੁਪਇਆ। ਤੁਸੀਂ ਐਜ਼ ਅ ਸਿੱਖ ਪੰਜਾਬ ਦੇ ਵਿੱਚ ਮਨਿਓਰਟੀ 'ਚ ਨਹੀਂ ਆਉਂਦੇ ਹੋ? ਮੈਂ ਨਹੀਂ ਗੱਲ ਕਰ ਰਿਹਾ, ਮੈਂ ਜਿਹੜੀ ਗੱਲ ਕਰ ਰਿਹਾ ਉਹ ਨਹੀਂ ਗੱਲ ਕਰ ਰਿਹਾ, ਉਹ ਸਹੀ ਤੇ ਦੱਸ, ਅਸਲੀ ਗੱਲ ਤੇ ਨਹੀਂ ਆਂਦੇ ਕਸ਼ਮੀਰ ਦੇ ਵਿੱਚ। ਜਵਾਬ ਹੈ ਨਹੀਂ, ਇੱਕ ਮਿੰਟ ਜਵਾਬ ਦਿਓ, ਜਵਾਬ ਨਹੀਂ, ਇੱਕ ਮਿੰਟ ਮਨਿਓਰਟੀ 'ਚ ਨਹੀਂ। ਬੋਲੋ ਸਾਹਿਬ, ਸੁਣ ਲਓ, ਮੇਰਾ ਸਵਾਲ ਇਹ ਹੈ ਕਿ ਸਿੱਖ ਜਿਹੜੇ 12 ਮੂਲਾਂ 'ਚੋਂ ਕਿਹੜੀ ਕਿੱਥੋਂ ਬਦਗਾਮ 12 ਮੂਲਾ ਇਸ ਏਰੀਏ 'ਚੋਂ ਸਿੱਖਾਂ ਨੂੰ ਉਹਨਾਂ ਦੇ ਮਕਾਨ ਜਲਾ ਦਿੱਤੇ, ਉਹਨਾਂ ਦੀਆਂ ਫਸਲਾਂ ਤਬਾਹ ਕਰਤੀਆਂ, ਆਪਣੇ ਫਾਰਮ ਹਾਊਸ ਛੱਡ ਕੇ, ਆਪਣੇ ਬਾਗ ਛੱਡ ਕੇ ਜੰਮੂ ਭੱਜ ਕੇ ਆ ਗਏ।
बीजेपी ते दे रही है 24-24 लाख रुपया हिंदुआ नू कंपनसेशन, उन्होंने इतनी नौकरियां दीतियां बैंक सिखा नू दे नहीं रहे। सिखा लई एक नोटिफिकेशन आया सी उहदे ब्राह्मण वार्ड ते उहदे हिंदू वार्ड ते, हिंदू वार्ड के सिखा नू कुछ भी नहीं दिता। मैं ये पूछना 2012 का आया हो नोटिफिकेशन सेंटर गोरमेंट का भी इन्हों मनियारिटी कंपनसेशन दो, इन्हों 2016 च बीजेपी की सरकार मोडीफाई करके कोई कंपनसेशन नहीं कंपनसेशन मिले ने देखो गल बड़ी सिंपल आ, कंपनसेशन दी गल चलदी आ। योगी साहब नूं इन्नी लंबी चौड़ी गल करन दी लोड़ नहीं। जेड़े सिख उत्थे मारे गए उन्हां नूं घट तो घट 1-1 करोड़ रुपया हुण दे देण, जिन्हां दा माली नुकसान होया उन्हां नूं कंपनसेट कर देण, हुण कर देण, कौन रोकदा उन्हां नूं। SIT दी तां गल करदे आ क्योंकि वह गल तां लमकदी रहिंदी है, वह तां लंबी गल हुंदी है। SIT तां किन्नियां बन गई, SIT इक नहीं किन्नियां बन चुकी है SIT। जे योगी दे विच कोई पारदृष्टि है, इंसानियत है, ह्यूमन एलीमेंट है, उस नूं उत्थे खड़े नूं ये डिकलेयर करे भी मैं 1-1 करोड़ रुपया जिहड़े सिख निर्दोष मारे गए 84 नवंबर दे विच कानपुर दे विच या दूजे UP दे एरियाज दे विच, उन्हां नूं मैं 1-1 करोड़ रुपया देना दे देवे। एड्डी बड़ी स्टेट है और दूसरा जिन्हां दा माली नुकसान होया उन्हां नूं कंपनसेट कर सकदे हो ਕਿ ਸਿਰਫ ਸਟੇਟਮੈਂਟ ਹੀ ਦੇਣੀ ਹੈ, ਸਟੇਟਮੈਂਟ ਹੀ ਦੇਣੀ ਹੈ। ਤੁਸੀਂ ਗਵਰਨਮੈਂਟ ਨੇ ਦੇਖਣਾ ਹੈ ਨਾ, ਫਿਰ ਤੁਸੀਂ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਕਹੋ ਪਹਿਲਾਂ ਢਿੱਲੋਂ ਸਾਹਿਬ ਦੇ ਮੰਗਣਾ ਤੇ ਹੋਣੀ ਜਾਣਾ ਵੀ 1-1 ਕਰੋੜ ਰੁਪਇਆ ਦੇ ਦਿਓ ਤੁਸੀਂ, ਔਰ ਇੰਨਾ ਪੁਰਾਣਾ ਇਹ ਕੇਸ ਹੈ। ਪਹਿਲੇ ਢਿੱਲੋਂ ਸਾਹਿਬ ਨਹੀਂ ਮੰਗ ਰਹੇ, ਢਿੱਲੋਂ ਸਾਹਿਬ ਮੈਂ ਆਪਣੇ ਲਈ ਤਾਂ ਮੰਗ ਨਹੀਂ ਰਿਹਾ, ਮੈਂ ਆਪਣੇ ਲਈ ਮੰਗ ਰਿਹਾ। ਇਹ ਤਾਂ ਸਰਕਾਰ ਨੇ, ਸਰਕਾਰ ਨੇ ਦੇਖਣਾ ਵੀ ਅਸੀਂ ਕੀ ਕੰਪਨਸੇਟ ਦੇ ਸਕਦੇ ਹਾਂ ਔਰ ਅੱਜ ਤੱਕ ਕੀ ਦਿੱਤਾ ਹੈ, ਔਰ ਇਹੋ ਜਿਹਾ ਹੈ ਨਹੀਂ ਕਿ ਜਿਹੜਾ ਦੰਗਿਆਂ ਦੇ ਲੋਕਾਂ ਨੂੰ ਦੰਗੇ ਮਤ ਕਹੋ, ਦੰਗੇ ਮਤ ਕਰੇ ਸਿੱਖ ਜੈਨੋਸਾਈਡ ਦਾ ਮੈਸੇਜ ਕਰਾ ਕਤਲੋ ਗਾਰ। ਵੈਸੇ ਤਾਂ ਇਹ ਸਵਾਲ ਤੁਹਾਡੇ ਤੋਂ ਬੰਦਾ ਨਹੀਂ, ਸਵਾਲ ਤੁਹਾਡੇ ਤੋਂ ਬੰਦਾ ਨਹੀਂ ਗਿਆ ਵੈਸੇ ਡਾਕਟਰ ਤਾਰਾ ਸੰਧੂ, ਕਿਉਂਕਿ ਇਹਦਾ ਜਵਾਬ ਤੁਹਾਡੇ ਕੋਲ ਹੈ ਨਹੀਂ ਗਾ। ਜਿਹੜਾ ਕਾਨਪੁਰ ਦੇ ਵਿੱਚ ਹੋਇਆ ਯੋਗੀ ਆਦਿੱਤਿਆਨਾਥ ਦੇ ਬਿਆਨ ਤੇ ਕਾਂਗਰਸ ਕੋਈ ਟਿੱਪਣੀ ਕਰਨਾ ਚਾਹੁੰਦੀ ਹੈ? ਗਲਤ ਹੋਇਆ, ਬਹੁਤ ਮਾੜਾ ਹੋਇਆ ਇਹਦੇ 'ਚ, ਔਰ ਕਾਂਗਰਸ ਨੇ ਇਹਦੀ ਸਿਆਸੀ ਤੌਰ 'ਤੇ ਸਜ਼ਾ ਵੀ ਭੁਗਤੀ 34 ਸਾਲ। ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਕੇਸਰੀ ਦਾ ਨਿਸ਼ਾਨ ਹੈਗਾ ਉਹ ਤੁਸੀਂ ਆਪਦੇ ਘਰਾਂ ਦੇ ਵਿੱਚ ਲਹਿਰਾ ਨਹੀਂ ਸਕਦੇ। ਦੇਖੋ ਜੀ, ਕੇਸਰੀ ਨਿਸ਼ਾਨ ਜਿਹੜਾ ਉਹ ਕੁਰਬਾਨੀ ਦਾ ਸਿੰਬਲ ਹੈ, ਉਹ ਸ਼ਹੀਦੇ ਆਜ਼ਮ ਭਗਤ ਸਿੰਘ ਨੇ ਵੀ ਰੱਖਿਆ, ਅਕਾਲੀਆਂ ਨੇ ਵੀ ਆਪਦਾ ਰੱਖਿਆ, ਗੁਰਦੁਆਰਿਆਂ ਦੇ ਉਹ ਵੀ ਰੱਖੇ। ਇਸ ਕਰਕੇ ਰੰਗਾਂ 'ਤੇ ਕਿਸੇ ਦੀ ਕੋਈ ਮਨੋਪਲੀ ਨਹੀਂ, ਕੋਈ ਔਰਗਨਾਈਜੇਸ਼ਨ ਕੋਈ ਰੱਖ ਲੈਂਦੀ, ਕੋਈ ਪਾਰਟੀ ਕੋਈ ਰੱਖ ਲੈਂਦੀ ਹੈ ਇਸ ਕਰਕੇ। ਪਰ ਜਿਹੜਾ ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ ਹੈ, ਇਹ ਇੱਕ ਜਿਹੜੀ ਸ਼ਹਾਦਤ ਦਾ ਅਤੇ ਉਸ ਦਾ ਕੁਰਬਾਨੀ ਦਾ ਸਿੰਬਲ ਹੈ। ਸੰਧੂ ਸਾਹਿਬ, ਹਿੰਦੁਸਤਾਨ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਬਲੀਦਾਨ ਦਾ ਕਨਸੈਪਟ ਆ, ਸਿੱਖਾਂ ਦਾ ਸ਼ਹਾਦਤ ਦਾ ਕਨਸੈਪਟ ਆ, ਮਾਫ਼ ਕਰਨਾ, ਦੋਨਾਂ ਨੂੰ ਕਨਫਿਊਜ਼ ਨਾ ਕਰੋ। ਚੰਚਲ ਮਨੋਹਰ ਸਿੰਘ, ਰਾਜਪੂਤਾਂ 'ਚ ਸਭ ਤੋਂ ਰਾਜਪੂਤਾਂ 'ਚ ਸ਼ਹਾਦਤ ਦਾ ਨਹੀਂ, ਬਲੀ ਦਾ ਕਨਸੈਪਟ ਆ, ਬਲੀ ਦਾ ਕਨਸੈਪਟ। ਮਾਫ਼ ਕਰਨਾ ਚੰਚਲ ਮਨੋਹਰ ਸਿੰਘ, ਲਾਸਟ ਪੁਆਇੰਟ ਤੁਹਾਡੇ ਚਾਹੀਦੇ ਆ, ਯੋਗੀ ਆਦਿੱਤਿਆਨਾਥ ਦੇ ਬਿਆਨਾਂ ਨੂੰ ਇੱਥੇ ਖਤਮ ਕਰ ਦਿਓ ਜਾਂ ਇਹਦਾ ਕੋਈ ਮਤਲਬ ਹੈਗਾ? ਦੇਖੋ, ਇਹਦਾ ਮਤਲਬ ਤਾਂ ਹੈਗਾ, ਮਤਲਬ ਉਹ ਕੱਢਣਾ ਚਾਹੁੰਦੇ, ਸਿੱਖ ਕਿੰਨੇ ਕੁ ਗੁੰਮਰਾਹ ਹੁੰਦੇ ਨੇ ਉਹਨਾਂ ਦੀ ਇਸ ਮਿੱਠੀਆਂ ਮਿੱਠੀਆਂ ਤੋਤਲੀਆਂ ਤੋਤਲੀਆਂ ਗੱਲਾਂ ਤੋਂ, ਉਹ ਦੇਖਣ ਵਾਲੀ ਗੱਲ ਹੈ। ਸਿੱਖ ਪੰਜਾਬ ਵਾਲੇ ਤਾਂ ਗੁੰਮਰਾਹ ਹੋਣਗੇ ਨਹੀਂ, ਸੁਚੇਤ ਸਿੱਖ ਨਹੀਂ ਹੋਣਗੇ, ਪਰ ਇਹ ਦੱਸਣਾ ਪਏਗਾ ਸਿੱਖਾਂ ਨੂੰ ਵੀ ਇਹ ਇੱਕ ਨਵਾਂ ਧੋਖੇ ਦਾ ਛਿੜਯੰਤਰ ਸਿੱਖਾਂ ਉੱਪਰ ਛੱਡ ਰਹੇ ਔਰ ਸਿੱਖਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ ਚਾਹੁੰਦੇ ਨੇ। ਉਹਦੇ ਛੋਆ ਦਿਖਾਉਂਦੇ ਨੇ ਵੀ ਉੱਥੇ ਅਫਗਾਨਿਸਤਾਨ 'ਚ 100 ਫੈਮਿਲੀ ਰਹਿ ਗਈਆਂ, ਜੰਮੂ ਕਸ਼ਮੀਰ 'ਚ ਕੱਢਤੀਆਂ, ਉੱਥੇ ਕੱਢਤੀਆਂ, ਵੀ ਤੁਹਾਨੂੰ ਇੱਥੇ ਵੀ ਪ੍ਰੋਬਲਮ ਹੋਣਗੀਆਂ, ਡਰੇ ਹੋਏ ਨੂੰ ਹੋਰ ਡਰਾ ਦਿਓ, ਮਰੇ ਹੋਏ ਨੂੰ ਹੋਰ ਕਹੋ ਵੀ ਤੂੰ ਮਰ ਜਾਏਗਾ, ਤੂੰ ਹੋਰ ਦੁਖੀ ਹੋਏਗਾ। ਦਿਸ ਇਜ਼ ਵਟ ਹੀ ਇਜ਼ ਡੂਇੰਗ, ਬਟ ਦਿਸ ਇਜ਼ ਇਟ ਇਜ਼ ਏ ਪੋਲੀਟਿਕਸ। ਹੁਣ ਜਦੋਂ 2019 ਦੀਆਂ ਵੋਟਾਂ ਆ ਗਈਆਂ ਤੇ ਉਹਦੇ ਵਿੱਚ ਤੁਸੀਂ ਕਹਿੰਦੇ ਹੋ ਮੈਂ SIT ਬਣਾਵਾਂਗਾ, ਉਹਨੂੰ ਚੀਫ ਮਿਨਿਸਟਰ ਬਣਿਆ, ਸਾਲ ਤੋਂ ਉੱਤੇ ਹੋ ਗਿਆ, ਆਮਿਆਂ ਸਾਰ ਆਈ ਹੈ, SIT ਕਿਉਂ ਨਹੀਂ ਬਣਾਈ? ਸਿੱਖਾਂ ਦੀ ਇੰਨੀ ਬਣਾਉਣੀ ਹੈਗੀ ਹੈ ਮੰਗ, ਹੈਂਜੀ। ਉਹ ਇਹ ਸਾਰਾ ਕੁਝ ਜਿਹੜਾ ਸਿੱਖ ਵੋਟਰ ਨੂੰ ਸਿੱਖਾਂ ਨੂੰ ਗੁੰਮਰਾਹ ਕਰਨ ਲਈ, ਜੇ ਤੁਸੀਂ 2 ਸੜਕਾਂ ਦਾ ਨਾਂ ਰੱਖ ਦਿਓਗੇ, ਕੋਈ ਮਾਰਗ, ਕੋਈ ਕਿਤੇ, ਵਾਟ ਇਟ ਮੀਨ? ਤੁਹਾਡੀਆਂ ਪੁਸਤਕਾਂ ਵਿੱਚ ਤਾਂ ਤੁਸੀਂ ਪੜ੍ਹਾਉਂਦੇ ਹੋ ਐਂਟੀ ਸਿੱਖ, ਸਾਰਾ ਕੁਝ
एंटी पंजाब सारा कुछ सिख रिलीजन सिख गुरुआं दे अगेंस्ट उन्हां नूं कदी दस्दे हो ये हिंदू सी गए इन्हां ने कोई वो सिख बखरे नहीं सी पूजा करदे सी उहदी पूजा करदे सी ते तुसीं उह कहो मैं सड़क दा नां रख देना सिखां नूं ते खाणा चाहुंदे धर्म नूं खाणा चाहुंदे पुल्लर साहब लास्ट कमेंट तुहाडा चाहीदा सिख कित्थों निकले सिख कौम कित्थों निकली है पुल्लर साहब देखो सिख कौम बेसिकली ते हिंदूइज़म चों निकली है कोई चीज भी जड़ी ਤੁਹਾਡੇ ਕੋਲ ਮੂਰਤੀ ਪੂਜਾ ਜਿਹੜੀ ਹੈ ਗੁਰਨਾਨਕ ਦੇਵ ਜੀ ਤੋਂ ਬਾਹਰ ਖਤਮ ਹੋਈ ਹੈ ਲਿਸਨ ਟੂ ਮੀ ਗੁਰਨਾਨਕ ਦੇਵ ਜੀ ਕਿੱਥੋਂ ਨਿਕਲੇ ਉਸ ਤੋਂ ਤੁਹਾਡਾ ਫਿਰ ਤੁਹਾਡਾ ਲਿਸਨ ਟੂ ਮੀ ਇਸ ਤਰ੍ਹਾਂ ਤੁਸੀਂ ਕਹੋਗੇ ਇਸਲਾਮ ਜੁਡਾਇਜ਼ਮ ਚੋਂ ਨਿਕਲਿਆ ਕ੍ਰਿਸਚੀਅਨਿਟੀ ਚੋਂ ਨਿਕਲਿਆ ਤੇ ਕ੍ਰਿਸਚੀਅਨਿਟੀ ਜੁਡਾਇਜ਼ਮ ਚੋਂ ਨਿਕਲੀ ਦੇ ਆਰ ਆਲ ਡਿਫਰੈਂਟ ਰਿਲੀਜੀਅਨਸ ਟ੍ਰਾਈ ਟੂ ਅੰਡਰਸਟੈਂਡ ਵਨ ਥਿੰਗ ਡੋਨਟ ਇੰਪੋਜ਼ ਯੋਰ ਓਪੀਨੀਅਨ ਔਨ ਅਦਰਸ ਸਿੱਖੀਜ਼ਮ ਆਈਡੀਓਲੋਜੀਕਲੀ ਹਿੰਦੂਇਜ਼ਮ ਦੇ ਨਾਲ ਟੋਟਲੀ ਅਪੋਜ਼ਡ ਆ ਉਹ ਕਾਸਟ ਫਰੇਮਵਰਕ ਦੇ ਵਿੱਚ ਆ ਹਿੰਦੂਇਜ਼ਮ ਉਹ ਆਈਡਲ ਵਰਸ਼ਿਪ ਕਰਦਾ ਉਹ ਰਿਚੁਅਲਿਸਟਿਕ ਸਿਸਟਮ ਆ ਉਹ ਮੈਨੀ ਗੋਡਸ ਐਂਡ ਗੋਡੈਸਿਸ ਨੂੰ ਕਰਦਾ ਵੀ ਬਿਲੀਵ ਇਨ ਵਨ ਗੋਡ ਵੀ ਆਰ ਅਗੇਂਸਟ ਕਨਸਟੀਟਿਊਸ਼ਨ ਵੀ ਆਰ ਅਗੇਂਸਟ ਰਿਚੁਅਲਿਜ਼ਮ ਟ੍ਰਾਈ ਟੂ ਅੰਡਰਸਟੈਂਡ ਸਾਡੇ ਲਈ ਸਭ ਤੋਂ ਜ਼ਿਆਦਾ ਮਹੱਤਵ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਗੁਰੂ ਆ ਜਿਹੜਾ ਸਾਡਾ ਲਿਵਿੰਗ ਕਾਰਪੋਰੇਟ ਹਾਂ ਮਾਰਗਦਰਸ਼ਨ ਹੈ ਸਾਡੇ ਲਈ ਟ੍ਰਾਈ ਟੂ ਮੇਰੀ ਗੱਲ ਕੰਪਲੀਟ ਹੋ ਲੈਣ ਦੇ ਕਰਕੇ ਗੁਰਦੁਆਰਿਆਂ ਤੋਂ ਵੱਧ ਮਸੀਤਾਂ ਦੇ ਉੱਤੇ ਜਾ ਕੇ ਨਹੀਂ ਮੱਥੇ ਟੇਕਦੇ ਹੋ ਸੁਣਤਾ ਲਓ ਹੈ ਪੇਸ਼ੈਂਸ ਟੂ ਲਿਸਨ ਟੂ ਹੈ ਇਫ ਯੂ ਡੋਂਟ ਨੋ ਟ੍ਰਾਈ ਟੂ ਲਿਸਨ ਟੂ ਤੋ ਅੱਜ ਜਿਹੜਾ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ ਉਹ ਸਿੱਖੀਜ਼ਮ ਦੀ ਸੈਪਰੇਟ ਆਈਡੈਂਟੀ ਆ ਹਿੰਦੂਇਜ਼ਮ ਨੂੰ ਸਭ ਤੋਂ ਵੱਡਾ ਖਤਰਾ ਔਰ ਉਹ ਐਡੀ ਬੜੀ ਮੈਜੋਰਟੀ 'ਚ ਹੁੰਦੇ ਹੋਏ ਡਰਪੋਕ ਕੌਮ ਡਰ ਰਹੀ ਹੈ ਸਿੱਖਾਂ ਤੋਂ ਸਿੱਖ ਯੋਗੀ ਤੇ ਸਿਆਸਤ ਦੇਸ਼ ਦੇ ਵਿੱਚ ਸਿਆਸਤ ਹੋ ਰਹੀ ਹੈ ਕਾਬੁਲ ਦਾ ਜ਼ਿਕਰ ਹੋਇਆ ਕਸ਼ਮੀਰ ਦਾ ਜ਼ਿਕਰ ਹੋਇਆ ਕਾਨਪੁਰ ਦਾ ਜ਼ਿਕਰ ਹੋਇਆ ਇਹ ਇਕੱਲਾ ਇੱਥੋਂ ਤੱਕ ਸੀਮਤ ਨਹੀਂ ਹੈਗਾ ਪੂਰੇ ਮੁਲਕ ਦੇ ਵਿੱਚ ਕੀ ਹੋ ਰਿਹਾ ਉਸ ਤੇ ਸੋਚਣਾ ਵਿਚਾਰਨਾ ਬਣਦਾ ਹੈਗਾ ਤੇ ਜਿਹੜੇ ਜਿਨ੍ਹਾਂ ਨੇ ਇਹ ਚਰਚਾ ਦੇਖੀ ਹੈਗੀ ਹੈ ਉਹ ਸਭ ਸਮਝ ਜਾਣ ਕੇ ਕਿ ਅਸਲ ਵਿੱਚ ਇਸ ਮੁਲਕ ਦੇ ਵਿੱਚ ਕੀ ਹੋ ਰਿਹਾ ਕਿਉਂਕਿ ਧਰਮ ਦੇ ਨਾਂ 'ਤੇ ਵੰਡੀਆਂ ਪਾਈਆਂ ਜਾ ਰਹੀਆਂ ਇਹਨਾਂ ਵੰਡੀਆਂ ਤੋਂ ਤੁਸੀਂ ਸੁਚੇਤ ਰਹੋ ਕਿਉਂਕਿ ਜੇ ਹਿੰਦੂ ਸਿੱਖ ਹਿੰਦੂ ਮੁਸਲਮਾਨ ਸਿੱਖ ਈਸਾਈ ਜੇ ਤੁਹਾਨੂੰ ਸਾਰਿਆਂ ਨੂੰ ਵੰਡ ਦਿੱਤਾ ਜੇ ਸਾਡਾ ਭਾਰਤ ਦੀ ਸੰਸਕ੍ਰਿਤੀ ਹੈ ਭਾਰਤ ਦਾ ਕਲਚਰ ਹੈਗਾ ਭਾਰਤ ਦਾ ਸੱਭਿਆਚਾਰ ਹੈਗਾ ਉਸ ਨੂੰ ਬੜੀ ਵੱਡੀ ਢਾਲ ਲੱਗੇਗੀ ਅਤੇ ਜੇ ਤੁਸੀਂ ਏਕਤਾ ਦਾ ਪਾਠ ਪੜ੍ਹਨਾ ਹੈਗਾ ਤੁਹਾਨੂੰ ਆਪ ਪੜ੍ਹਨਾ ਪਊਗਾ ਕਿਉਂਕਿ ਸਿਆਸਤ ਤੁਹਾਨੂੰ ਯੂਨਿਟੀ ਦਾ ਪਾਠ ਪੜ੍ਹਾਊਗੀ ਨਹੀਂ ਸਿਰਫ ਬੁੱਤ ਲਾਊਗੀ ਬਹੁਤ ਧੰਨਵਾਦ